ਬਾਬਾ ਜੀ ਅਰਦਾਸ ਸਮੇਂ ਬਾਬਾ ਜੀ ਸਿਮਰਨ ਦੇ ਵਕਤ ਕੁਝ ਸਮੇਂ ਤੋਂ ਸਿਮਰਨ ਕਰਦਿਆਂ ਕਰਦਿਆਂ ਸਰੀਰ ਬਹੁਤ ਹਿਲਜੁਲ ਕਰਦਾ ਹੈ। ਕਈ ਦਫਾ ਤੇ ਸਿਰ ਵੀ ਬਹੁਤ ਜ਼ੋਰ ਜ਼ੋਰ ਦੀ ਘੁੰਮਣਾ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਤਾਂ ਨਹੀਂ ਸੀ, ਲੇਕਿਨ ਕੁਝ ਸਮੇਂ ਤੋਂ ਇਸ ਤਰ੍ਹਾਂ ਹੋ ਰਹੀ ਹੈ। ਤੇ ਬਾਬਾ ਜੀ ਧਿਆਨ ਅੰਦਰ ਖਿਚਾਓ ਤਾਂ ਜ਼ਰੂਰ ਹੁੰਦਾ ਹੈ। ਉਸ ਵਕਤ ਕੀ ਕਰਨਾ ਚਾਹੀਦਾ ਕਿ ਜ਼ਬਰਦਸਤੀ ਇਸ ਹਿਲਜੁਲ ਨੂੰ ਰੋਕਣਾ ਚਾਹੀਦਾ ਹੈ, ਜਾਂ ਕਿ ਆਪਣੇ ਆਪ ਨੂੰ ਉਸ ਖਿਚਾਓ ਦੇ ਅੰਦਰ ਬਿਲਕੁਲ ਛੱਡ ਦੇਣਾ ਚਾਹੀਦਾ? ਬੇਟਾ ਹਿਲਜੁਲ ਤਾਂ ਹੁੰਦੀ ਹੈ ਜਦੋਂ ਸੁਰਤ ਚੜ੍ਹਦੀ ਹੈ, ਜੇ ਉਹਨੂੰ ਕੋਈ ਰੁਕਾਵਟ ਮਹਿਸੂਸ ਹੋਵੇ ਨਾ, ਉਹ ਪ੍ਰੈਸ਼ਰ ਜਾਂ ਬਿਲਡਅਪ ਹੋ ਜਾਂਦਾ ਹੈਗਾ ਜੀ। ਹੁਣ ਜੇ ਆਪਾਂ ਡਰ ਕੇ ਉੱਠ ਜਾਵਾਂਗੇ, ਉਹ ਉਸੇ ਤਰ੍ਹਾਂ ਰਹੂਗਾ ਜੀ। ਸਿਮਰਨ ਕਰਦੇ ਰਹੋ ਜੀ। ਸਿਮਰਨ ਨਾ ਛੱਡੋ। ਤੁਸੀਂ ਜਿੰਨਾ ਕੁ ਬੈਠ ਸਕਦੇ ਹੋ, ਜਦੋਂ ਮੈਂ ਜ਼ਿਆਦਾ ਹੁੰਦਾ ਹੈਗਾ, ਬਰਦਾਸ਼ਤ ਨਹੀਂ ਕੀਤਾ ਜਾਂਦਾ, ਉਦੋਂ ਭਾਵੇਂ ਉੱਠ ਜਾਓ, ਮਗਰ ਕੋਸ਼ਿਸ਼ ਇਹੀ ਰਹਿਣੀ ਚਾਹੀਦੀ ਹੈ ਕਿ ਕਰੀ ਚੱਲੀਏ। ਆਪਾਂ ਦੇਖੋ ਜਿਹੜੀ ਅੰਦਰੋਂ ਆਪਾਂ ਸੁਰਤ ਚੜਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੈ, ਉਹਨੂੰ ਆਪਾਂ ਚੈਨਲਾਈਜ਼ ਕਰਨਾ ਹੈ। ਜਦੋਂ ਹਿਲਜੁਲ ਹੁੰਦੀ ਹੈ, ਉਹਨੂੰ ਆਪਾਂ ਫਿਰ ਬਾਹਰ ਦੇ ਪਾਸੇ ਭੇਜ ਰਹੇ ਹਾਂ। ਆਪਾਂ ਉਹਨੂੰ ਇਕਾਗਰ ਕਰਕੇ ਅੰਦਰ ਲੈ ਕੇ ਜਾਣਾ, ਤਾਂ ਸਾਨੂੰ ਤਾਕਤ ਮਿਲੂਗੀ। ਜਦੋਂ ਜ਼ਿਆਦਾ ਹਿਲਜੁਲ ਹੁੰਦੀ ਹੈ ਨਾ, ਫਿਰ ਉਹ ਵਿਖਰ ਰਹੀ ਹੈ ਸਾਰੀ। ਸੋ ਕੋਸ਼ਿਸ਼ ਇਹ ਕਰੋ ਜੀ ਕਿ ਧਿਆਨ ਅੱਖਾਂ ਦੇ ਪਿੱਛੇ ਰੱਖ ਕੇ ਕਰੀ ਚੱਲੋ। ਠੀਕ ਹੈ ਬਾਬਾ ਜੀ। ਰਾਸਾਂ ਬਾਬਾ ਜੀ ਆਪਾਂ ਬਹੁਤ ਖੁਸ਼ਕਿਸਮਤ ਹਾਂ ਜਿਨ੍ਹਾਂ ਨੂੰ ਤੁਹਾਡੇ ਵਰਗੇ ਬਾਬਾ ਜੀ ਮਿਲੇ। ਬਾਬਾ ਜੀ ਮੇਰੇ ਵਰਗੇ ਬਾਬਾ ਜੀ, ਹਾਂ, ਹੋਰ ਕਿਹੋ ਜਿਹੇ ਬਾਬੇ ਹੁੰਦੇ ਆ? ਬਾਬਾ ਜੀ ਤੁਸੀਂ ਬਹੁਤ ਚੰਗੇ ਆ। ਬਾਬਾ ਜੀ ਦੂਜੇ ਬਾਬੇ ਨਹੀਂ ਚੰਗੇ? ਬਾਬਾ ਜੀ ਤੁਸੀਂ ਬਹੁਤ ਚੰਗੇ ਆ। ਨਹੀਂ, ਸਾਡੀਆਂ ਬਾਬਾ ਜੀ ਤੁਸੀਂ ਨਾਕਾਮੀਆਂ ਦੇਖਦੇ ਹੋਏ ਸਾਨੂੰ ਇੰਨਾ ਪਿਆਰ ਕਰਦੇ ਆ। ਓਏ ਕਾਕਾ, ਹਰੇਕ ਨੂੰ ਆਪਣਾ ਬੱਚਾ ਪਿਆਰਾ ਹੁੰਦਾ ਹੈਗਾ, ਹਰੇਕ ਨੂੰ ਆਪਣਾ ਬਾਪ ਪਿਆਰਾ ਹੁੰਦਾ ਹੈਗਾ। ਉਹਨਾਂ 'ਚ ਭਾਵੇਂ ਜੇ ਮਰਜ਼ੀ ਔਗਣ ਹੋਣ ਜਾਂ ਸਿਫਤਾਂ ਹੋਣ, ਪਰ ਹਰੇਕ ਨੂੰ ਆਪਣਾ ਹੀ ਪਿਆਰਾ ਲੱਗਦਾ। ਮਗਰ ਇਹਦਾ ਇਹ ਮਤਲਬ ਨਹੀਂ ਕਿ ਦੂਜੇ ਦਾ ਮਾੜਾ ਹੈ। ਠੀਕ ਹੈ ਬਾਬਾ ਜੀ। ਬਾਬਾ ਜੀ ਜਦੋਂ ਮੈਂ ਨਾਮਦਾਨ ਲਿੱਤਾ ਸੀ, ਉਸ ਤੋਂ ਕਾਫੀ ਟਾਈਮ ਬਹੁਤ ਵਧੀਆ ਭਜਨ ਸਿਮਰਨ ਚੱਲਦਾ ਸੀ, ਟਾਈਮ ਦਾ ਵੀ ਪਤਾ ਨਹੀਂ ਲੱਗਦਾ ਹੁੰਦਾ ਸੀ। ਤੇ ਕੁਛ ਟਾਈਮ ਬਾਅਦ ਨਾ ਥੋੜੀ ਪ੍ਰੋਬਲਮ ਆਉਣ ਲੱਗ ਪਈ। ਬਾਬਾ ਜੀ ਉਹ ਦੂਰ ਕਰ ਦਿਓ ਪਲੀਜ਼। ਪ੍ਰੋਬਲਮ ਨਹੀਂ ਹੁੰਦੀ ਬੇਟਾ, ਉਤਾਰ ਚੜਾਵ ਤਾਂ ਹਰੇਕ ਚੀਜ਼ ਵਿੱਚ ਹੁੰਦਾ। ਹੁਣ ਰੋਜ਼ ਸੂਰਜ ਥੋੜ੍ਹੀ ਨਿਕਲਦਾ, ਕਦੇ ਬੱਦਲ ਵੀ ਆ ਜਾਂਦੇ ਆ, ਬਰਸਾਤ ਵੀ ਆ ਜਾਂਦੀ ਹੈ। ਹੁਣ ਜੇ ਆਪਾਂ ਘਬਰਾ ਕੇ ਬਹਿ ਜਾਈਏ ਕਿ ਜੀ ਹੁਣ ਕੀ ਹੋਊਗਾ, ਕੀ ਹੋਊਗਾ, ਸੂਰਜ ਫੇਰ ਨਿਕਲ ਆਊਗਾ। ਸੋ ਐਂ ਨਹੀਂ ਘਬਰਾਈਦਾ ਹੁੰਦਾ। ਦੁਨੀਆ ਵਿੱਚ ਉਤਾਰ ਚੜਾਵ ਆਉਣਗੇ, ਪ੍ਰੋਬਲਮਸ ਆਉਣਗੀਆਂ, ਬਾਬਾ ਜੀ ਪਰ ਆਪਾਂ ਦੇਖਣਾ ਕਿ ਇਹਨਾਂ ਦਾ ਹੱਲ ਕਿਵੇਂ ਲੱਭੀਏ। ਆਪਾਂ ਇਹੀ ਤਾਂ ਆਪਣੀ ਸਿਆਣਪ ਹੈ। ਬਾਬਾ ਜੀ ਜੇ ਕੋਈ ਗਲਤੀ ਮੇਰੇ ਕੋਲ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ ਪਲੀਜ਼। ਕੋਈ ਜ਼ਿੰਦਗੀ 'ਚ ਬੇਟਾ ਗਲਤੀ ਦੀ ਗੱਲ ਨਹੀਂ ਹੁੰਦੀ, ਸਿੱਖਣ ਦੀ ਗੱਲ ਹੁੰਦੀ ਹੈ। ਹਾਂਜੀ ਬਾਬਾ ਜੀ। ਠੀਕ ਹੈ ਨਾ? ਜੇ ਆਪਾਂ ਸਿੱਖਾਂਗੇ ਤਾਂ ਉਹਦੀ ਬਖਸ਼ਿਸ਼ ਹੀ ਬਖਸ਼ਿਸ਼ ਹੈ। ਜੇ ਦੁਹਰਾਈ ਜਾਵਾਂਗੇ ਫਿਰ ਸਾਨੂੰ ਬਹੁਤ ਚੁੱਕਣਾ ਪਊਗਾ। ਬਾਬਾ ਜੀ ਹਮੇਸ਼ਾ ਆਪਣੇ ਡਰ ਪਾਓ ਆਪਣੇ ਭਾਣੇ ਵਿੱਚ ਰੱਖਿਓ। ਬਾਬਾ ਜੀ ਹਮੇਸ਼ਾ ਭਜਨ ਸਿਮਰਨ ਕਰਦਾ ਰਹਾਂ। ਰਾਸਮ ਬਾਬਾ ਜੀ ਮੈਨੂੰ ਗੁੱਸਾ ਬਹੁਤ ਆਉਂਦਾ। ਕਿਸ ਤੇ ਕੱਢਦੀ ਹੈ? ਕਿਹਦੇ ਨਾਲ ਲੜਦੀ ਹੈ? ਬਾਬਾ ਜੀ ਮੰਮੀ ਤੇ ਵੀ ਹੈ। ਮੰਮੀ ਹੁਣਾ ਤੇ ਭਾਜੀ ਹੁਣਾ ਤੇ ਜ਼ਿਆਦਾ। ਹਾਂ ਬੇਟਾ, ਗੁੱਸਾ ਦੇਖੋ ਇਨਸਾਨ ਉਸ ਤੇ ਹੀ ਕੱਢਦਾ ਹੈ ਜਿਹਦੇ ਨਾਲ ਜ਼ਿਆਦਾ ਪਿਆਰ ਹੁੰਦਾ। ਮਾਂ ਤੇ ਜ਼ਿਆਦਾ ਤੌਰ ਕੱਢਦੇ ਆ, ਬੱਚੇ ਵੀ ਸਾਰੇ, ਕਿਉਂਕਿ ਆਪਾਂ ਨੂੰ ਪਤਾ ਮਾਂ ਨੇ ਵਾਪਸ ਜਵਾਬ ਨਹੀਂ ਦੇਣਾ। ਹੁਣ ਕੀ ਇਹ ਠੀਕ ਹੈ? ਅੱਗੇ ਜਾ ਕੇ ਜਦੋਂ ਤੂੰ ਮਾਂ ਬਣੇਗੀ, ਤੇਰੇ ਬੱਚੇ ਤੇਰੇ ਨਾਲ ਆ ਕੇ ਲੜਨਗੇ। ਦੁਨੀਆ ਤਾਂ ਗੋਲ ਹੈ। ਜੋ ਤੂੰ ਆਪਣੀ ਮਾਂ ਨਾਲ ਕਰਦੀ ਹੈ, ਉਹੀ ਤੇਰੇ ਬੱਚੇ ਤੇਰੇ ਨਾਲ ਕਰਨਗੇ। ਸੋਚ ਲੈ ਪਹਿਲਾਂ ਤੋਂ। ਚੰਗਾ ਲੱਗੂਗਾ? ਨਹੀਂ ਬਾਬਾ ਜੀ। ਫਿਰ ਬੇਟਾ ਜੋ ਚੀਜ਼ ਪਿਆਰ ਨਾਲ ਹੋ ਸਕਦੀ ਹੈ, ਗਿਲੇ ਸ਼ਿਕਵਿਆਂ 'ਚ ਕਿਉਂ ਪੈਂਦੇ ਆ ਬੇਟਾ? ਜ਼ਿੰਦਗੀ ਬਹੁਤ ਥੋੜ੍ਹੀ ਹੈ, ਜ਼ਿੰਦਗੀ ਬਹੁਤ ਛੋਟੀ ਹੈ। ਆਪਾਂ ਸਾਰੀ ਉਮਰ ਐਵੇਂ ਹੀ ਗਿਲੇ ਸ਼ਿਕਵਿਆਂ 'ਚ ਗੁਜ਼ਾਰ ਲੈਂਦੇ ਹਾਂ। ਬਾਬਾ ਜੀ ਮੇਰਾ ਸੈਕਿੰਡ ਕੁਐਸਚਨ ਆ, ਮੇਰੇ ਮੰਮਾ ਜੀ ਡਿਪਰੈਸ਼ਨ 'ਚ ਆ, ਬਿਮਾਰ ਰਹਿੰਦੇ ਆ ਤੇ ਉਹ ਡਰਦੇ ਜੇ ਰਹਿੰਦੇ ਆ। ਸਾਸਾਂ ਦਾ ਲੜਾਈ ਕਰੇਂਗੀ ਤਾਂ ਡਿਪਰੈਸ਼ਨ 'ਚ ਜਾਊਗੀ ਮਾਂ ਤੇਰੀ, ਹੋਰ ਕੀ ਕਰੂਗੀ? ਨਹੀਂ ਭਾਜੀ ਜ਼ਿਆਦਾ ਤੰਗ ਕਰਦੇ ਰਹਿੰਦੇ, ਫੋਨ ਵੀ ਨਹੀਂ ਕਰਦੇ ਹੈਗੇ ਮੰਮਾ ਨੂੰ। ਹਾਂ, ਤੁਸੀਂ ਦੋਨੋਂ ਇੱਕੋ ਜਿਹੇ ਹੋ? ਘੱਟ ਤਾਂ ਕੋਈ ਵੀ ਨਹੀਂ ਹੈ। ਘੱਟ ਕੋਈ? ਮੈਂ
ਮੈਂ ਮੰਮਾ ਉਹਨਾਂ ਨਾਲ ਪਿਆਰ ਵੀ ਬਹੁਤ ਕਰਦੀ ਆ। ਹਾਂ, ਜੇ ਤੇਰਾ ਭਰਾ ਖੜਾ ਹੁੰਦਾ ਉਹਨੇ ਕਹਿਣਾ ਸੀ ਇਹ ਜ਼ਿਆਦਾ ਤੰਗ ਕਰਦੀ ਹੈ, ਮਾਂ ਮੇਰੀ ਇਹਦਾ ਜ਼ਿਆਦਾ ਫਿਕਰ ਕਰਦੀ ਹੈ, ਹਾਂਜੀ ਕਹਿਣਾ ਸੀ ਕਿ ਨਹੀਂ ਕਹਿਣਾ ਸੀ? ਤੇ ਫਿਰ ਤੁਸੀਂ ਦੋਨੋਂ ਕਿਉਂ ਨਹੀਂ ਗੱਲ ਕਰਕੇ ਮਾਂ ਨੂੰ ਸੁਖੀ ਕਰੋ, ਉਹਦਾ ਕਹਿਣਾ ਮੰਨੋ। ਹੱਲ ਵੀ ਤੁਹਾਡੇ ਹੱਥ ਵਿੱਚ ਹੈ, ਮੇਰੇ ਹੱਥ ਵਿੱਚ ਨਹੀਂਗਾ। ਬਾਬਾ ਜੀ ਮੇਰੀ ਫੈਮਿਲੀ ਨੂੰ ਸੇਵਾ ਸਿਮਰਤ ਸਤਸੰਗ ਨਾਲ ਜੋੜ ਕੇ ਰੱਖਿਓ, ਨਾਮਦਾਨ ਦੀ ਬਖਸ਼ਿਸ਼ ਕਰਿਓ। ਜੋ ਮੈਂ ਕਿਹਾ ਉਹ ਗੱਲ ਨਹੀਂ ਸੁਣੀ, ਉਹ ਨਹੀਂ ਕਿਹਾ ਕਿ ਹਾਂਜੀ ਅਸੀਂ ਕਰਾਂਗੇ। ਕਰਾਂਗੇ ਜੀ, ਹੈਂ? ਕੋਸ਼ਿਸ਼ ਕਰਾਂਗੇ। ਤੇ ਕੋਸ਼ਿਸ਼ ਦਾ ਕੀ ਮਤਲਬ ਹੈ? ਕਹੋ ਜੀ ਅਸੀਂ ਮਾਂ ਦੀ ਖੁਸ਼ੀ ਜੋ ਵੀ ਹੈ ਉਹ ਕਰਾਂਗੇ। ਜ਼ਰੂਰ ਜੀ, ਜ਼ਰੂਰ ਕਰਾਂਗੇ। ਠੀਕ ਹੈ। ਰਾਜ ਸੁਮੀ ਜੀ। राधा स्वामी बाबा जी मेरी ना मैरिड लाइफ सक्सेसफुल नहीं रही। मैं बहुत कोशिश की थी, फिर भी डाइवोर्स का केस चल रहा है। दिमाग च ही टेंशन रहती, पता नहीं की होगा, मेरे नाल इतना क्यों है। बेटा देखो, ਤੁਸੀਂ ਭਾਵੇਂ ਜਿੰਨੇ ਮਰਜ਼ੀ ਚੰਗੇ ਡਰਾਈਵਰ ਹੋਣਗੇ, ਜੇ ਦੂਜਾ ਡਰਾਈਵਰ ਚੰਗਾ ਨਹੀਂ, ਉਹਨੇ ਆ ਕੇ ਗੱਡੀ ਮਾਰਨੀ ਹੈ ਕਿ ਨਹੀਂ ਮਾਰਨੀ ਹੈ? ਠੀਕ ਹੈ। ਆਪਾਂ ਕਾਹਨੂੰ ਟੈਨਸ਼ਨ ਲੈਂਦੇ ਹਾਂ ਬੇਟਾ? ਇਹ ਫਿਕਰ ਵਿੱਚ ਅਸਰ ਸਾਡੇ ਉੱਤੇ ਪੈਂਦਾ, ਦੂਜੇ ਉੱਤੇ ਤਾਂ ਕੋਈ ਅਸਰ ਨਹੀਂਗਾ। ਸੋ ਇਸ ਕਰਕੇ ਬੇਟਾ ਠੀਕ ਹੈ, ਜ਼ਿੰਦਗੀ ਵਿੱਚ ਕਈ ਵਾਰੀ ਕੁਛ ਨਾ ਕੁਛ ਹੋ ਜਾਂਦਾ ਹੈਗਾ, ਮਗਰ ਅੱਗੇ ਦੇਖੋ, ਪਿੱਛੇ ਮੁੜ ਕੇ ਨਹੀਂ ਦੇਖਣਾ ਆਪਾਂ। ਔਰ ਕਦੇ ਵੀ ਇਹ ਨਹੀਂ ਟੈਨਸ਼ਨ ਲੈਣੀ ਕਿ ਜੀ ਮੇਰੇ ਕਰਕੇ ਮੇਰੀ ਕਿਸਮਤ ਮਾੜੀ ਹੈ। ਦੇਖੋ ਇਹ ਫਿਕਰਾਂ ਵਿੱਚ ਨਾ ਤੁਸੀਂ ਆਪਣੀ ਜ਼ਿੰਦਗੀ ਤਬਾਹ ਕਰਕੇ ਬਹਿ ਜਾਓਗੇ। ਤੁਸੀਂ ਇਹ ਸੋਚੋ ਕਿ ਠੀਕ ਹੈ, ਮਾਲਕ ਨੇ ਕਿਸੇ ਕਰਮ ਵਿੱਚੋਂ ਕੱਢਣਾ ਸੀਗਾ, ਠੀਕ ਹੈ, ਹੁਣ ਅੱਗੇ ਦੇਖੀਏ, ਆਪਾਂ ਅੱਗੇ ਚੱਲੀਏ। ਟੈਨਸ਼ਨ ਨਹੀਂ ਰੱਖਣੀ ਕਦੇ ਵੀ ਸਿਰ ਤੇ। बहुत कोशिश करते हैं कि मैं ਬੇਟਾ ਸਭ ਤੋਂ ਜ਼ਿਆਦਾ ਜਿਹੜੀ ਬਿਮਾਰੀ ਹੈ ਨਾ ਇਨਸਾਨ ਨੂੰ, ਉਹ ਸੈਲਫ ਪਿਟੀ ਦੀ ਹੈ। ਇਹ ਜਿਹੜਾ ਆਪਾਂ ਸਿਰ ਫੜ ਕੇ ਬਹਿ ਜਾਂਦੇ ਹਾਂ, ਕੀ ਹੋਊਗਾ, ਮੈਨੂੰ ਤਾਂ ਕੋਈ ਨਹੀਂ ਪਿਆਰ ਕਰਦਾ, ਮੈਂ ਕਿਸ ਲਾਇਕ ਹਾਂ। ਦੇਖੋ ਮਾਲਿਕ ਨੇ ਜੇ ਜਨਮ ਦਿੱਤਾ ਹੈਗਾ, ਸਾਨੂੰ ਕਾਬਲੀਅਤ ਦਿੱਤੀ ਹੈ। ਆਪਾਂ ਸ਼ਾਇਦ ਇਸ ਵਕਤ ਉਹਨੂੰ ਪਹਿਚਾਨ ਨਹੀਂ ਸਕੇ, ਮਗਰ ਕਿਸੇ ਤੋਂ ਘੱਟ ਨਹੀਂ ਗਏ ਆਪਾਂ। ਇਸ ਕਰਕੇ ਕਦੇ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ। ਆਪਾਂ ਇਹ ਸੋਚਣਾ ਕਿ ਮਾਲਿਕ ਸਮਤ ਬਖਸ਼ੇ ਕਿ ਅਸੀਂ ਪਹਿਚਾਨ ਕਰ ਸਕੀਏ ਔਰ ਅੱਗੇ ਵੱਧ ਸਕੀਏ। ਕਦੇ ਵੀ ਆਪਣੀ ਜ਼ਿੰਦਗੀ ਦਾ ਕੰਟਰੋਲ ਕਿਸੇ ਹੋਰ ਦੇ ਹੱਥ ਵਿੱਚ ਨਹੀਂ ਹੋਣਾ ਚਾਹੀਦਾ। ਠੀਕ ਹੈ, हाँ जी ਹਿੰਮਤ ਰੱਖेंगे। हाँ जी हाँ। बाबा जी तुसी बहुत साथ दिता मेरा, और मेरे पेरेंट्स ने भी बहुत साथ दिता। मैं ਜਦੋਂ ਵੀ ਤੁਹਾਨੂੰ ਮਤਲਬ ਸੋਚਦੀ ਆ ਨਾ ਕਿ ਮੈਂ ਇਕੱਲੀ ਆ ਜਾਂ ਇਦਾਂ, ਮੈਨੂੰ ਲੱਗਦਾ ਕਿ ਤੁਸੀਂ ਮੇਰੇ ਨਾਲ ਆ ਬਸ। ਬੇਟੀਆਂ ਨੂੰ ਨਹੀਂ ਰੋਣਾ ਚਾਹੀਦਾ, ਠੀਕ ਹੈ, ਹਾਂਜੀ ਬਾਬਾ ਬਸ ਇਹਨੂੰ ਮਨ 'ਚ ਬਿਠਾ ਲਾ। ਇਹ ਬਾਬਾ ਜੀ ਮੇਰੇ ਮਮਾ ਪਾਪਾ ਤੇ ਦਇਆ ਮੇਰੇ ਰੱਖਣਾ। ਰਾਜ ਸਮੇਂ ਬਾਬਾ ਜੀ, ਸਭ ਤੋਂ ਪਹਿਲਾਂ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਇਹ ਇੰਨਾ ਸੋਹਣਾ ਇੰਨਾ ਪਿਆਰਾ ਪਰਿਵਾਰ ਦੇਣ ਵਾਸਤੇ, ਇੰਨਾ ਸਾਫ ਸੁਥਰਾ ਪਰਿਵਾਰ ਦੇਣ ਵਾਸਤੇ। ਬਾਬਾ ਜੀ ਮੇਰਾ ਫਸਟ ਕੁਐਸਚਨ ਇਹ ਹੈ, ਮੈਨੂੰ ਨਾਮਦਾਨ ਲਿੱਤੇ ਨੂੰ 15 ਸਾਲ ਦੇ ਹੋ ਚੁੱਕੇ ਨੇ। ਮੈਂ ਝੂਠ ਨਹੀਂ ਬੋਲਣਾ, ਸਿਰਫ 4-5 ਮਹੀਨੇ ਕੁਛ ਟਾਈਮ ਸਹੀ ਦਿੱਤਾ, ਉਸ ਤੋਂ ਬਾਅਦ ਬਿਲਕੁਲ ਟਾਈਮ ਮਤਲਬ ਨਹੀਂ ਦੇ ਪਾ ਰਿਹਾ। ਤੇ ਜਦ ਮੈਂ ਹੁਣ ਜ਼ਬਰਦਸਤੀ ਬੈਠਦਾ ਵੀ ਹਾਂ ਤਾਂ ਅੱਧੇ ਪੌਣੇ ਘੰਟੇ ਤੋਂ ਵੱਧ ਨਹੀਂ ਬੈਠ ਹੁੰਦਾ। ਮੈਨੂੰ ਹੁਣ ਦੁਬਾਰਾ ਰੀਸਿਟਿੰਗ ਲਈ ਅਪਲਾਈ ਕਰਨਾ ਚਾਹੀਦਾ ਹੈ, ਕੀ ਮੈਨੂੰ ਉਹਦੇ ਨਾਲ ਕੋਈ ਫਾਇਦਾ ਹੋ ਸਕਦਾ ਹੈ? ਕੋਈ ਫਾਇਦਾ ਨਹੀਂ ਹੋਣਾ ਬੇਟਾ, ਆਦਤ ਦੀ ਗੱਲ ਹੈ। ਜਿੰਨਾ ਬੈਠ ਸਕਦੇ ਹੋ ਨਾ, ਅੱਧਾ ਘੰਟਾ 40 ਮਿੰਟ ਘੰਟਾ ਬੈਠੋ, ਆਦਤ ਪਾ ਲਓ। ਫਿਰ 5 ਮਿੰਟ ਹੋਰ ਵਧਾ ਲਓ, ਫਿਰ 5 ਮਿੰਟ ਹੋਰ ਵਧਾ ਲਓ। ਠੀਕ ਹੈ ਨਾ, ਠੀਕ ਹੈ ਉਹਦੇ ਜੀ। ਨਾਲ ਆਪਾਂ ਵਕਤ ਪੂਰਾ ਕਰ ਸਕਦੇ। ਠੀਕ ਹੈ ਨਾਮਦਾਨ ਦੇ ਵਕਤ ਤਾਂ ਸਿਰਫ ਆਪਾਂ ਨੂੰ ਸਮਝਾਇਆ ਜਾਂਦਾ ਆਪਾਂ ਕਿਵੇਂ ਕਰਨਾ। ਜਿੰਨਾ ਚਿਰ ਉਹਨੂੰ ਕਰਾਂਗੇ ਨਹੀਂਗਾ, ਹੁਣ ਆਪਾਂ ਬਾਰ-ਬਾਰ ਡਾਕਟਰ ਕੋਲੇ ਜਾ ਕੇ ਉਹ ਸਾਨੂੰ ਨੁਕਸਾ ਦੇ ਦਵਾਈ ਲਈਏ ਨਾ ਆਪਾਂ। ਹਾਂਜੀ ਹਾਂ, ਜਿੰਨਾ ਮਰਜ਼ੀ ਨੁਕਸਾ ਲੈ ਕੇ ਆ ਜਾਓ, ਜੇ ਦਵਾਈ ਨਾ ਲੈਤੀ ਤਾਂ ਅਸਰ ਕੀ ਹੋਊਗਾ? ਹਾਂ, ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇੱਕ ਮੇਰਾ ਹੁਣ ਸੈਕੰਡ ਕੁਐਸਚਨ ਇਹ ਹੈ ਬਾਬਾ ਜੀ, ਮੇਰਾ ਇੱਕ ਬੱਚਾ, 2 ਬੇਟੇ ਨੇ, ਇੱਕ ਹੈਗਾ ਜੀ ਹੁਣ 12ਵੀਂ ਕਲਾਸ ਵਿੱਚ 12, ਉਹ ਹੁਣ ਆਗਿਆਕਾਰ ਬਹੁਤ ਜ਼ਿਆਦਾ,
ਤੇ ਜੇ ਮੈਂ ਹੁਣ ਲੋਕਾਂ ਦੀ ਸਲਾਹ ਲੈਂਦਾ ਤਾਂ ਕਹਿੰਦੇ ਤੁਸੀਂ ਇਹਨੂੰ ਬਾਹਰ ਸੈਟਲ ਕਰੋ, ਇੱਥੇ ਕੁਝ ਨਹੀਂ ਹੈ। ਬਟ ਮੇਰਾ ਇਹ ਹੈ, ਮੈਂ ਕਹਿੰਦਾ ਵੀ ਜਿੰਨੇ ਵੀ ਸਵਾਸ ਬਖਸ਼ੇ ਆ ਤੁਸੀਂ ਉਹਨਾਂ ਨੂੰ ਜਾਂ ਮੇਰੀ ਫੈਮਿਲੀ ਨੂੰ, ਲਾਸਟ ਟਾਈਮ ਤੱਕ ਬਸ ਡੇਰੇ ਨਾਲ ਜੁੜਿਆ ਰਹੇ, ਇੱਥੇ ਰਹਿ ਕੇ ਸੇਵਾ ਕਰੇ। ਹੁਣ ਮੈਨੂੰ ਇਸ ਦੁਵਿਧਾ ਚੋਂ ਕੱਢੋ ਬਾਬਾ ਜੀ। ਨਹੀਂ ਬੇਟਾ, ਪਹਿਲਾਂ ਤਾਂ ਛੋਟੀ ਉਮਰ 'ਚ ਤਾਂ ਭੇਜਣਾ ਹੀ ਨਹੀਂ ਚਾਹੀਦਾ। ਛੋਟੀ ਉਮਰ 'ਚ ਬੱਚਿਆਂ ਨੂੰ ਪਰਿਵਾਰ ਦੀ ਲੋੜ ਪੈਂਦੀ ਹੈ, ਠੀਕ ਹੈ ਨਾ। ਜਦੋਂ ਵੱਡੇ ਹੋ ਗਏ ਉਸ ਵਕਤ ਕਿਸੇ ਕੰਮ ਵਾਸਤੇ ਜਾਂ ਕੋਈ ਨੌਕਰੀ ਲੈ ਕੇ ਜਾਂਦਾ ਦੂਜੀ ਗੱਲ ਹੈ, ਹਾਂਜੀ। ਮਗਰ ਛੋਟੀ ਉਮਰ 'ਚ ਬੇਟਾ ਪਰਿਵਾਰ ਦਾ ਪ੍ਰਭਾਵ ਬਹੁਤ ਪੈਂਦਾ ਹੈਗਾ। ਠੀਕ ਹੈ ਹੁਣ ਉੱਥੇ ਭੇਜਤਾ, ਉੱਥੇ ਗਲਤ ਕੰਪਨੀ 'ਚ ਪੈ ਗਿਆ ਤਾਂ ਆਪਾਂ ਫਿਰ ਕੀ ਹਾਸਲ ਕੀਤਾ ਬੇਟਾ। ਬਾਬਾ ਜੀ ਆਗਿਆਕਾਰ ਬਹੁਤ ਹੈ, ਉਹਨੂੰ ਜੋ ਕਹਿ ਦੋ ਉਹੀ ਕਰਨ ਨੂੰ ਤਿਆਰ ਹੈ। ਉਹ ਸੇਵਾ ਤੇ ਇੰਨੇ ਸ਼ੌਂਕ ਨਾਲ ਆਂਦਾ ਜੀ, ਬਹੁਤ ਜ਼ਿਆਦਾ ਸੇਵਾ ਕਰਦਾ। ਮੈਂ ਚਾਹੁੰਦਾ ਆਖਰੀ ਸਵਾਸ ਤੱਕ ਇੱਥੇ ਬਸ ਡੇਰੇ ਨਾਲ ਜੁੜਿਆ ਰਹੇ ਜੀ। ਬੇਟਾ ਦੇਖੋ, ਜੋ ਮਾਲਿਕ ਨੇ ਕਿਸਮਤ 'ਚ ਲਿਖਿਆ ਹੈ ਉਹ ਜ਼ਰੂਰ ਮਿਲੂਗਾ, ਠੀਕ ਹੈ ਨਾ। ਠੀਕ ਹੈ ਜੀ। ਭਾਵੇਂ ਤੁਸੀਂ ਅਮਰੀਕਾ 'ਚ ਬੈਠੇ ਹੋ, ਅਫਰੀਕਾ 'ਚ ਬੈਠੇ ਹੋ, ਤਾਂ ਭਾਵੇਂ ਇੱਥੇ ਬੈਠੇ ਹੋ, ਠੀਕ ਹੈ ਜੀ। ਮਿਲੂਗਾ ਮਿਹਨਤ ਦੇ ਨਾਲ। ਠੀਕ ਹੈ ਜੀ। ਸੋ ਇਸ ਕਰਕੇ ਬੇਟਾ ਇਹ ਸ਼ੌਕ ਹੀ ਹੈ ਬੱਚਿਆਂ ਨੂੰ ਕਿ ਬਾਹਰ ਜਾ ਕੇ ਕੁਝ ਜ਼ਿਆਦਾ ਮਿਲ ਨਹੀਂ ਜੀ, ਜਾਊਗਾ। ਉਹਨਾਂ ਨੂੰ ਬਿਲਕੁਲ ਸ਼ੌਂਕ ਨਹੀਂ ਹੈਗਾ। ਉਹ ਤਾਂ ਕਹਿੰਦਾ ਮੈਂ ਇੱਥੇ, ਮੈਨੂੰ ਜਿੱਥੇ ਵੀ ਪਾਪਾ ਤੁਸੀਂ ਕਹੋਗੇ ਮੈਂ ਬਸ ਉੱਥੇ। ਬੇਟਾ ਪਰਿਵਾਰ ਨੂੰ ਇਕੱਠਾ ਰੱਖੋ, ਪੈਰਾਂ ਦੇ ਉੱਤੇ ਖੜਾ ਕਰੋ। ਹਾਂਜੀ ਜਦੋਂ ਉਹ ਆਪਣੇ ਵਾਸਤੇ ਸੋਚਣ ਦੇ ਲਾਇਕ ਬਣ ਗਿਆ ਫਿਰ ਜੋ ਮਰਜ਼ੀ ਸੋਚੋ। ਠੀਕ ਹੈ ਬਾਬਾ ਜੀ, ਧੰਨਵਾਦ ਬਾਬਾ ਜੀ। ਅੰਦਰ ਦੀ ਲੋ ਹੋਣੀ ਹੈ ਜੀ, ਬਾਹਰ ਦੀ ਲੋਆਂ ਤੇ ਬੜੀਆਂ ਜੀ। ਬੜਾ ਟਾਈਮ ਬੈਠੇ ਰਹੇ ਟਾਈਮ। ਬੇਟਾ ਸ਼ੁਰੂ ਤਾਂ ਸਾਰਾ ਕੁਝ ਬਾਹਰੋਂ ਹੁੰਦਾ ਹੈਗਾ, ਹਾਂਜੀ ਜੇ ਬਾਹਰ ਦੀ ਨਾ ਹੋਵੇ ਤਾਂ ਆਪਾਂ ਕਿਵੇਂ ਆਪਣਾ ਕਰਮਾਂ ਦੀਆਂ ਜ਼ਿੰਮੇਵਾਰੀਆਂ ਨਿਭਾਵਾਂਗੇ। ਮਗਰ ਨਾਲ ਨਾਲ ਸਾਨੂੰ ਇਹ ਵੀ ਅਹਿਸਾਸ ਹੋਣਾ ਚਾਹੀਦਾ ਹੈ ਕਿ ਜਿਹੜੀ ਸੱਚਾ ਕੰਮ ਹੈ ਉਹ ਤਾਂ ਅੰਦਰਲਾ ਹੈ ਨਾ। ਹਾਂਜੀ ਸੋ ਬੇਟਾ ਆਹਿਸਤਾ ਆਹਿਸਤਾ ਜਿਵੇਂ ਜਿਵੇਂ ਜ਼ਿੰਮੇਵਾਰੀਆਂ ਨਿਭਦੀਆਂ ਹੈਗੀਆਂ, ਨਾਲ ਨਾਲ ਭਗਤੀ ਸ਼ੁਰੂ ਕਰੋ, ਧਿਆਨ ਅੰਦਰ ਵੀ ਲੈ ਕੇ ਚੱਲੀਏ ਬੇਟਾ। ਨਹੀਂ ਕਰੀਏ ਟਾਈਮ ਦੇ ਜੋ ਤੁਸੀਂ ਕਹਿੰਦੇ ਉਹ ਟਾਈਮ ਦੇਈਦਾ ਜੀ। ਹਾਂ ਬਸ ਪਰਖਾਂ ਵਿੱਚ ਨਾ ਪਾਓ। ਆਪਣਾ ਮਕਸਦ ਹੈ ਕਿ ਮਹਾਰਾਜ ਜੀ ਦੇ ਹੁਕਮ ਦੀ ਪਾਲਣਾ ਕਰੀਏ, ਠੀਕ ਹੈ। ਜੇ ਆਪਾਂ ਹੁਕਮ ਦੀ ਪਾਲਣਾ ਕਰਾਂਗੇ ਆਪਣੇ ਆਪ ਮਹਾਰਾਜ ਜੀ ਸੰਭਾਲ ਕਰਨਗੇ। ਬਸ ਬਾਬਾ ਜੀ ਮੇਰੀ ਇੱਕ ਬੇਨਤੀ ਹੈ ਬਾਬਾ ਜੀ, ਤੇ ਮੇਰੇ ਤੋਂ ਬੈਠਿਆ ਨਹੀਂ ਜਾਂਦਾ, ਚੌਂਕੜੀ ਨਹੀਂ ਵੱਜਦੀ, ਤੇ ਜਦੋਂ ਬਹਿੰਦੇ ਆ ਭਜਨ ਤੇ ਧੁਨ ਨਹੀਂ ਸੁਣਾਈ ਦੇ, ਧਿਆਨ ਨਹੀਂ ਲੱਗਦਾ। ਆਪਾਂ ਤਾਂ ਸਾਰਾ ਕੁਝ ਹੀ ਨੰਨੇ ਨਾਲ ਜੋੜਤਾ। ਹਾਂਜੀ ਆਪਾਂ ਕੁਝ ਨਹੀਂ ਕਰਨਾ, ਆਪਾਂ ਸਿਰਫ ਬੈਠਣਾ ਹੈ। ਮਹਾਰਾਜ ਜੀ ਦਾ ਹੁਕਮ ਮੰਨ ਕੇ ਬੈਠੋ, ਠੀਕ ਹੈ ਨਾ। ਹਾਂਜੀ ਬਹਿ ਕੇ ਆਪਣਾ ਸਿਮਰਨ ਕਰੋ, ਬਾਕੀ ਕੁਝ ਹੁੰਦਾ ਹੈ ਨਹੀਂ ਹੁੰਦਾ ਆਪਾਂ ਕੀ ਲੈਣਾ। ਬਾਬਾ ਜੀ ਆਪਾਂ ਹੁਕਮ ਦੀ ਪਾਲਣਾ ਕਰਨੀ ਹੈ। ਦੂਸਰੀ ਬੇਨਤੀ ਹੈ ਬਾਬਾ ਜੀ, ਵੀ ਮੈਂ ਦੁਨੀਆ ਤੇ ਨਹੀਂ ਮੁੜ ਕੇ ਆਉਣਾ ਚਾਹੁੰਦੀ, ਮੇਰੇ ਇੱਥੇ ਕਰਮ ਕਟਾ ਦਿਓ ਬਾਬਾ ਜੀ। ਸੱਚਖੰਡ ਤੁਰਿਆ ਵੀ ਨਹੀਂ ਜਾਣਾ ਬਾਬਾ ਜੀ, ਗੱਡੀ 'ਚ ਲੈ ਜਾਓ। ਜਹਾਜ਼ 'ਚ ਨਹੀਂ ਜਾਣਾ, ਤੁਰੇ ਕੇ ਨਹੀਂ ਜੀ ਬਾਬਾ ਜੀ। ਗੱਡੀ ਵਿੱਚ ਤਾਂ ਫਿਰ ਵੀ ਦੇਰ ਲੱਗੂਗੀ। ਸਿੱਧਾ ਕਹੋ ਜਹਾਜ਼ 'ਚ ਜਾਣਾ। ਜੇ ਮੰਗਣਾ ਹੈ ਤਾਂ ਸਹੀ ਮੰਗੋ। ਨਹੀਂ ਜੀ ਤੁਸੀਂ ਬਾਬਾ ਜੀ ਲੈ ਕੇ ਜਾਓ, ਕਿਰਪਾ ਕਰੋ। ਕੋਈ ਬਾਬਾ ਜੀ ਰਾਜ ਸੋਮੀ ਬਾਬਾ ਜੀ ਭਾਈ ਸੰਤ ਜੇ ਬਹਿਨੇ ਆ, ਕਦੇ ਕਿਸੇ ਲੋਟ ਬਹਿਣਾ, ਕਦੇ ਕਿਸੇ ਲੋਟ ਬਹਿਣਾ, ਕਦੇ ਸ਼ੀਟ ਲੱਗ ਜਾਂਦੀ ਦੁਕਾਨ, ਕਦੇ ਗੋਡੇ ਲੱਗ ਜਾਂਦੇ ਦੁਕਾਨ। ਇਹ ਗੱਲੋਂ ਬੜਾ ਮਨ ਤੰਗ ਰਹਿੰਦਾ ਹੈ। ਬੇਟਾ ਆਪਾਂ ਦੇਖੋ ਮਨ ਨੂੰ ਕਾਬੂ ਕਰਨਾ ਹੈ, ਹਾਂਜੀ ਠੀਕ ਹੈ ਨਾ। ਹੁਣ ਵਿਗੜਿਆ ਹੋਇਆ ਘੋੜਾ ਹੈਗਾ, ਤੁਸੀਂ ਉਹਨੂੰ ਲਗਾਮ ਪਾਓਗੇ ਉਹ ਤਾਂ ਉਛਲੂਗਾ, ਹਾਂਜੀ ਉਹਨੂੰ ਛੁਟਾਉਣ ਦੀ ਕੋਸ਼ਿਸ਼ ਕਰੂਗਾ। ਇਹੀ ਮਨ ਦਾ ਹਾਲ ਹੈ। ਹੁਣ ਜਦੋਂ ਤੁਸੀਂ ਲਗਾਮ ਪਾਉਂਦੇ ਹੋ ਮਨ ਨੂੰ ਤਾਂ ਉਹ ਇੱਕ ਵਾਰੀ ਤਾਂ ਵਿਗੜੂਗਾ। ਹੁਣ ਇਹ ਦੇਖਣਾ ਹੈ ਕਿ ਉਹਦੀ ਚੱਲੂਗੀ ਕਿ ਸਾਡੀ ਚੱਲੂਗੀ। ਸਾਰੀ ਉਮਰ ਤੁਸੀਂ ਇਹੋ ਜਿਹੀ ਅਵਸਥਾ ਚਾਹੋਗੇ ਕਿ ਸਾਰਾ ਕੁਝ ਤੁਹਾਡੇ ਕੰਟਰੋਲ ਵਿੱਚ ਹੋਵੇ ਕਿ ਕਿਸੇ ਹੋਰ ਦੇ ਕੰਟਰੋਲ ਵਿੱਚ ਹੋਵੇ ਬੇਟਾ। ਤੇ ਇਸੇ ਕਰਕੇ ਆਪਾਂ ਭਜਨ ਸਿਮਰਨ ਕਰਕੇ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਵਿੱਚ ਹੈ। ਮਨ ਬਾਗੀ ਹੈ, ਮਨ ਕਰੂਗਾ, ਮਗਰ ਆਪਾਂ ਆਪਣਾ ਬਾਗਡੋਰ ਆਪਣੇ ਹੱਥ 'ਚ ਲੈਣੀ ਹੈ ਕਿ ਸਾਡੀ ਚੱਲੇ, ਨਾ ਕਿ ਕਿਸੇ ਹੋਰ ਦੀ ਚੱਲੇ ਬੇਟਾ। ਜ਼ਿੰਦਗੀ ਸਾਡੀ ਹੈ, ਜ਼ਿੰਮੇਵਾਰੀ ਸਾਡੀ ਹੈ, ਤੇ ਚੱਲਣੀ ਵੀ ਸਾਡੀ ਚਾਹੀਦੀ ਹੈ। ਇਹ ਨਹੀਂ ਕਿ ਕੋਈ ਹੋਰ ਆ ਕੇ ਪ੍ਰਭਾਵ ਪਾ ਕੇ ਤਾਂ ਸਾਡੇ ਤੋਂ ਗਲਤ ਕੰਮ ਕਰਾਈ ਜਾਵੇ। ਬਾਬਾ ਜੀ ਗੋਡਾ ਬਹੁਤ ਦਰਦ ਕਰਦਾ, ਦੁੱਖ ਆ ਹੈ ਕਿ ਗੋਡੇ ਬਾਅਦ। ਬੁਢਾਪੇ ਵਿੱਚ ਗੋਡੇ ਹੀ ਦਰਦ ਕਰਨਗੇ। ਹਾਂਜੀ ਹੁਣ ਇਹ ਜਵਾਨੀ ਤਾਂ ਹੈ ਨਹੀਂ ਕਿ ਆਪਾਂ ਭੱਜਦੇ ਫਿਰਦੇ ਰਹੀਏ।
ਹਾਂਜੀ ਆਪਾਂ ਹੁਣ ਇਹਨਾਂ ਚੀਜ਼ਾਂ ਦੇ ਬਾਵਜੂਦ ਕਰਨਾ ਹੈਗਾ ਹਾਂਜੀ ਤੇ ਕੋਈ ਨਾ ਕੋਈ ਤਾਂ ਇਸ ਵਕਤ ਚੀਜ਼ ਦਰਦ ਕਰੂਗੀ। ਹਾਂਜੀ ਸੋ ਇਸ ਕਰਕੇ ਆਪਾਂ ਬੇਟਾ ਜਦੋਂ ਧਿਆਨ ਲੱਗਣਾ ਸ਼ੁਰੂ ਹੋ ਗਿਆ ਨਾ ਇਹ ਦਰਦਾਂ ਭੁੱਲ ਜਾਣਗੀਆਂ। ਹਾਂਜੀ ਹਾਂ ਤੇ ਉਹਨਾਂ ਚਿਰ ਹੀ ਹੈ ਜਿੰਨਾ ਚਿਰ ਸਾਡਾ ਧਿਆਨ ਜਿਸਮ ਵਿੱਚ ਹੈ, ਫਿਰ ਕੋਈ ਦਰਦ ਨਹੀਂ ਮਹਿਸੂਸ ਹੋਣੀ ਹਾਂਜੀ ਜਦੋਂ ਧਿਆਨ ਲੱਗ ਗਿਆ। ਬਾਬਾ ਜੀ ਪਾਠ ਦੇ ਟਾਈਮ ਨਾਲ ਉੱਠ ਕਰਦਾ ਧੁਨ ਨਹੀਂ ਸੁਣ ਹੁੰਦੀ। ਨਹੀਂ ਤੁਸੀਂ ਬੈਠੋ, ਅੱਛਾ ਜੀ ਠੀਕ ਹੈ ਨਾ ਬੇਟਾ, ਧੁਨ ਆਉਂਦੀ ਜਾਂਦੀ ਨਹੀਂ ਗੀ। ਹਾਂਜੀ ਇਹ ਨਹੀਂ ਕਿ ਕਿਸੇ ਨੇ ਬਾਹਰੋਂ ਪਾਣੀ ਹੈ ਜਾਂ ਆਉਂਦੀ ਹੈ, ਧੁਨ ਹੈਗੀ ਹੈ। ਹਾਂਜੀ ਸਾਡੇ ਧਿਆਨ ਵਿੱਚ ਇਕਾਗਰਤਾ ਨਹੀਂ ਗੀ, ਹਾਂਜੀ ਉਹ ਵੱਧਦੀ ਘਟਦੀ ਨਹੀਂ ਗੀ, ਉਹ ਤਾਂ ਉਸੇ ਲਹਿਜ਼ੇ ਵਿੱਚ ਵੱਜ ਰਹੀ ਹੈ। ਹਾਂਜੀ ਸਾਡਾ ਧਿਆਨ ਇਕਾਗਰ ਨਹੀਂ ਗਾ, ਇਸ ਕਰਕੇ ਨਹੀਂ ਸੁਣਾਈ ਦਿੰਦੀ। ਹਾਂਜੀ ਉਹ ਤਾਂ 24 ਘੰਟੇ ਵੱਜ ਰਹੀ ਹੈ। ਬਾਬਾ ਜੀ ਦੂਜਾ ਪ੍ਰਸ਼ਨ ਆ, ਮੇਰੀ ਜੀਵਨ ਸਾਥੀ ਭਜਨ ਸਿਮਰਨ ਨਹੀਂ ਕਰਦੀ ਜੀ, ਬਹੁਤ ਮਿਹਨਤਾਂ ਕਰਦਾ, ਕੀ ਕਰਾਂ, ਬਹੁਤ ਮਨ ਤੰਗ ਹੁੰਦਾ ਹੈ। ਕੀ ਕਰੀਏ ਇਹਨਾਂ ਦਾ ਹੈ? ਉਹ ਸਿਰਫ ਇੱਕੋ ਗੱਲ ਲਾਈ ਬੈਠੀ ਹੈ, ਕਹਿੰਦੀ ਵੀ ਸਾਡੀ ਮਾਂ ਜੀਭ ਨੂੰ ਕੈਂਸਰ ਹੋ ਗਿਆ ਸੀਗਾ। ਹਾਂ ਉਹ ਕੈਂਸਰ ਹੋਣ ਦੇ ਨਾਲ ਉਹਨੂੰ ਆਈ ਪ੍ਰੋਬਲਮ, ਕਹਿੰਦੇ ਬੀਬੀ ਨੇ ਨਾਮਦਾਨ ਲਿੱਤਾ, ਕਹਿੰਦੀ ਇੰਨੀ ਭਗਤੀ ਕਰਨ ਦੇ ਬਾਵਜੂਦ ਕਹਿੰਦੀ ਆਹ ਹਾਲ ਹੋ ਕੇ ਮਰੀ ਆ। ਹਾਂ ਉਹਦਾ ਮਨ ਟੁੱਟ ਗਿਆ। ਬੇਟਾ ਦੇਖੋ, ਆਪਾਂ ਚਲੋ ਦੁਨੀਆ ਨੂੰ ਦੇਖੀਏ, ਹਾਂਜੀ ਬਿਮਾਰੀ ਦਾ ਤਾਲੁਕ ਹੈਗਾ ਸਾਡੇ ਕਰਮਾਂ ਦੇ ਨਾਲ, ਠੀਕ ਹੈ ਨਾ। ਕਰਮ ਸਾਰਿਆਂ ਦੇ, ਭਾਵੇਂ ਆਪਾਂ ਨਾਮ ਲਿੱਤਾ ਹੋਵੇ ਨਾ ਲਿੱਤਾ ਹੋਵੇ, ਹਿਸਾਬ ਕਿਤਾਬ ਤਾਂ ਸਾਰਿਆਂ ਨੇ ਦੇਣਾ ਹੈਗਾ। ਨਾਮ ਲੈ ਕੇ ਤਾਂ ਸਾਡਾ ਇੱਕ ਮਕਸਦ ਬਣ ਜਾਂਦਾ ਹੈ ਕਿ ਸਾਡੇ ਕੋਲ ਇੱਕ ਲਕਸ਼ ਹੈ, ਅਸੀਂ ਉਹਦੇ ਤਰਫ ਵਧਣਾ ਹੈਗਾ। ਕਰਮ ਤਾਂ ਨਹੀਂ ਖਤਮ ਹੁੰਦੇ ਬੇਟਾ। ਜਿਨ੍ਹਾਂ ਨੇ ਨਾਮ ਨਹੀਂ ਲਿੱਤਾ ਉਹਨਾਂ ਨੂੰ ਬਿਮਾਰੀ ਨਹੀਂ ਆਉਂਦੀ। ਬਿਮਾਰੀ ਤਾਂ ਸਾਰਿਆਂ ਨੂੰ ਆਉਂਦੀ ਹੈ, ਕਿਉਂਕਿ ਉਹਦਾ ਤਾਲੁਕ ਤਾਂ ਕਰਮਾਂ ਦੇ ਨਾਲ ਹੈ ਬੇਟਾ। ਇਹ ਬਹਾਨੇ ਹੈਗੇ ਆ, ਹੋਰ ਕੁਛ ਨਹੀਂ ਗਾ ਬੇਟਾ। ਸੋ ਇਸ ਕਰਕੇ ਆਪਾਂ ਮਾਲਿਕ ਦੇ ਨਾਲ ਰਿਸ਼ਤਾ ਜੋੜਨਾ ਹੈ। ਬਾਬਾ ਜੀ ਤੁਸੀਂ ਕਿਰਪਾ ਕਰੋ, ਕੋਈ ਰਾਧਾ। ਬਾਬਾ ਜੀ ਸਵੇਰ ਦੇ ਟਾਈਮ ਤੁਸੀਂ ਜਿਹੜਾ ਟਾਈਮ ਦਿੱਤਾ ਭਜਨ ਸਿਮਰਨ ਤੇ ਬੈਠਣ ਦਾ, ਉਸ ਟਾਈਮ ਬਾਬਾ ਜੀ ਜਾਗ ਵੀ ਆ ਜਾਂਦੀ ਆ, ਉੱਠ ਵੀ ਜਾਈਦਾ, ਬੈਠਣ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੀ ਹੁੰਦੀ ਆ। ਇਹ ਨਹੀਂ ਵੀ ਬੈਠਦੇ ਵੀ ਆ ਬਾਬਾ ਜੀ, ਪਰ ਮਨ ਨਹੀਂ ਟਿਕਦਾ ਜੀ। 5-10 ਮਿੰਟ ਮਨ ਟਿਕਦਾ ਆ, ਉਸ ਤੋਂ ਬਾਅਦ ਇੱਧਰ ਉੱਧਰ ਦਾ ਭਟਕਦਾ ਜੀ। ਤੇ ਬੇਟਾ ਦੇਖੋ, ਮਨ ਆਦਤ ਤੋਂ ਮਜਬੂਰ ਹੈਗਾ। ਜੋ ਵੀ ਆਪਾਂ ਆਦਤਾਂ ਪਾਈਆਂ ਮਨ ਨੇ ਉਸੇ ਤਰ੍ਹਾਂ ਚੱਲਣਾ। ਮਨ ਨੇ ਕੋਈ ਹੋਰ ਚਾਲ ਤਾਂ ਨਹੀਂ ਚੱਲਣੀ ਬੇਟਾ, ਆਦਤ ਆਪਾਂ ਹੀ ਪਾਈ ਹੈ। ਹੁਣ ਆਪਾਂ ਉਹਨੂੰ ਬਦਲਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ, ਠੀਕ ਹੈ ਨਾ। ਹੁਣ ਤੁਸੀਂ ਦੇਖੋਗੇ ਜ਼ਿੰਦਗੀ ਵਿੱਚ ਕਿਸੇ ਨੂੰ ਸਵੇਰੇ ਉੱਠ ਕੇ ਚਾਹ ਪੀਣ ਦੀ ਆਦਤ ਹੈ, ਕਿਸੇ ਨੂੰ ਕੋਈ ਹੋਰ ਚੀਜ਼ ਦੀ ਆਦਤ ਹੈ। ਹੁਣ ਉਹ ਆਦਤ ਇੱਕਦਮ ਤਾਂ ਛੁੱਟਦੀ ਨਹੀਂ ਗੀ। ਹੁਣ ਆਪਾਂ ਦੇਖਣਾ ਕਿ ਸਾਡੇ ਹਿੱਤ ਵਿੱਚ ਕੀ ਹੈ। ਇਹ ਚੀਜ਼ਾਂ ਬਾਰ-ਬਾਰ ਸਾਹਮਣੇ ਆਉਂਦੀਆਂ ਹੈ। ਹੁਣ ਮਨ ਸਾਡਾ ਪ੍ਰਭਾਵਿਤ ਹੋਇਆ ਪਿਆ, ਮਨ ਵਿੱਚ ਅਲੱਗ-ਅਲੱਗ ਚੰਗੇ ਮਾੜੇ ਪ੍ਰਭਾਵ ਪਾਏ ਹੋਏ। ਹੁਣ ਇਸ ਵਕਤ ਪਰਮਾਰਥ ਵਿੱਚ ਆ ਕੇ ਸਾਨੂੰ ਇੱਕ ਅਹਿਸਾਸ ਹੋਇਆ ਹੈਗਾ ਕਿ ਇਹ ਜਿੰਨੇ ਵੀ ਪ੍ਰਭਾਵ ਹੈ ਜਿਹੜੇ ਮਾੜੇ ਹੈ, ਅਸੀਂ ਉਹਨਾਂ ਨੂੰ ਹਟਾਉਣਾ ਹੈਗਾ, ਉਹਨਾਂ ਨੂੰ ਖਤਮ ਕਰਨਾ ਹੈ। ਜ਼ਿੰਦਗੀ ਦੀ ਕਿਤਾਬ ਕੋਰੀ ਕਿਤਾਬ ਸੀ। ਜੋ ਵੀ ਆਪਾਂ ਦੇਖਿਆ, ਜੋ ਵੀ ਕੀਤਾ, ਜੋ ਵੀ ਪਾਇਆ, ਉਹ ਕਿਤਾਬ 'ਚ ਲਿਖਿਆ ਗਿਆ। ਹੁਣ ਜਦੋਂ ਵੀ ਕਿਤਾਬ ਨੂੰ ਖੋਲ੍ਹਦੇ ਹੈ, ਜੋ ਲਿਖਿਆ ਉਹੀ ਮਿਲੂਗਾ। ਹੁਣ ਅਹਿਸਾਸ ਹੋ ਗਿਆ ਕਿ ਜੀ ਇਹਦੇ ਵਿੱਚ ਕਈ ਚੀਜ਼ਾਂ ਤਾਂ ਚੰਗੀਆਂ ਤੇ ਕਈ ਮਾੜੀਆਂ। ਜਿਹੜੀਆਂ ਮਾੜੀਆਂ ਉਹ ਆਪਾਂ ਮਿਟਾਉਣੀਆਂ ਹੈਗੀਆਂ। ਹੁਣ ਭਜਨ ਸਿਮਰਨ ਦਾ ਮਕਸਦ ਹੀ ਇਹ ਹੈ ਕਿ ਆਪਾਂ ਨੂੰ ਸਿਮਰਨ ਕਰਦੇ ਕਰਦੇ ਉਹਨਾਂ ਨੂੰ ਆਪਾਂ ਮਿਟਾਈ ਜਾਈਏ। ਮਨ ਚਾਹੂਗਾ ਨਹੀਂ, ਕਿਉਂਕਿ ਮਨ ਕਿਉਂ ਚਾਹੂਗਾ ਕਿ ਤੁਸੀਂ ਉਹਦੇ ਦਾਇਰੇ ਚੋਂ ਨਿਕਲ ਜਾਓ, ਤੁਸੀਂ ਖੁਦ ਮੁਖਤਿਆਰ ਹੋ ਜਾਓ। ਸੋ ਇਸ ਕਰਕੇ ਆਪਾਂ ਵਿਚਾਰ ਕਰਨਾ ਹੈ ਰੋਜ਼ ਭਜਨ ਸਿਮਰਨ ਵਿੱਚ ਬੈਠਣ ਤੋਂ ਪਹਿਲਾਂ ਕਿ ਆਪਾਂ ਭਜਨ ਸਿਮਰਨ ਕਿਉਂ ਕਰਨਾ ਹੈਗਾ। ਆਪਣੀ ਲੋੜ ਨੂੰ ਕਰਨਾ ਹੈ। ਭਾਗਡੋਰ ਸਾਨੂੰ ਚਾਹੀਦੀ ਹੈ ਹੱਥ ਵਿੱਚ ਕਿ ਆਪਾਂ ਕਿਸੇ ਹੋਰ ਦੇ ਹੱਥ ਵਿੱਚ ਦੇਣੀ ਹੈ। ਸਾਰੀ ਉਮਰ ਕਿਸੇ ਹੋਰ ਦੀ ਚਾਕਰੀ ਕਰਨੀ ਹੈ ਕਿ ਅਸੀਂ ਹਕੂਮਤ ਕਰਨੀ ਹੈ। ਔਰ ਜੇ ਅਸੀਂ ਹਕੂਮਤ ਕਰਨੀ ਹੈ ਤਾਂ ਸਾਨੂੰ ਮਨ ਨੂੰ ਕਾਬੂ ਕਰਨਾ ਪਊਗਾ। ਔਰ ਮਨ ਕਾਬੂ ਤਾਂ ਹੀ ਆਊਗਾ ਜਦੋਂ ਭਜਨ ਸਿਮਰਨ ਕਰਾਂਗੇ। ਭਜਨ ਸਿਮਰਨ ਕਰਕੇ ਜਦੋਂ ਅੰਦਰੋਂ ਉਹ ਮਿਠਾਸ ਆਊਗੀ ਨਾ, ਉਸ ਮਿਠਾਸ ਨੂੰ ਹਾਸਲ ਕਰਕੇ ਉਹ ਰਸ ਆਵਾ, ਇਹ ਰਸ ਜਾਵਾ। ਸੋ ਇਹ ਸਾਡੀ ਲੋੜ ਹੈ ਬੇਟਾ। ਬਾਬਾ ਜੀ ਜਦੋਂ ਬੈਠਦੇ ਨਾ ਭਜਨ ਸਿਮਰਨ ਤੇ ਬੈਠ ਗਏ ਆ, ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਬਾਬਾ ਜੀ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ। ਉਸ ਤੋਂ ਬਾਅਦ ਦਰਦ ਹੋਣੀ ਸ਼ੁਰੂ ਹੋ ਜਾਂਦੀ ਬਾਬਾ ਜੀ। ਉਸ ਤੋਂ ਬਾਅਦ ਫਿਰ ਬੈਠਿਆ ਨਹੀਂ ਜਾਂਦਾ। ਇਹ ਬੇਟਾ ਸਭ ਮਨ ਦੀ ਚਾਲ ਹੈ।
ਮਨ ਅਲੱਗ-ਅਲੱਗ ਪ੍ਰਭਾਵ ਤੁਹਾਡੇ ਸਾਹਮਣੇ ਰੱਖੂਗਾ, ਅਲੱਗ-ਅਲੱਗ ਚੀਜ਼ਾਂ ਯਾਦ ਕਰਾਊਗਾ, ਜਿਹੜੀਆਂ ਆਪਾਂ ਸਾਰੇ ਦਿਨ ਯਾਦ ਕਰ ਰਹੇ ਸੀ ਉਸ ਵਕਤ ਆ ਕੇ ਤੁਹਾਨੂੰ ਯਾਦ ਆਉਣਗੀਆਂ। ਮਨ ਦੀ ਚਾਲ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਉੱਠ ਜੀ, ਮਗਰ ਆਪਾਂ ਦੇਖਣਾ ਕਿ ਇਹਦੇ 'ਚ ਮੇਰਾ ਫਾਇਦਾ, ਮੈਂ ਨਹੀਂ ਉੱਠਣਾ। ਠੀਕ ਹੈ ਨਾ। ਹੁਣ ਦੇਖੋ ਆਪਾਂ ਨੌਕਰੀ ਤੇ ਜਾਂਦੇ ਆ ਜਾਂ ਦੁਕਾਨ ਤੇ ਜਾਂਦੇ ਆ, ਸਾਨੂੰ ਪਤਾ ਹੈ ਕਿ ਸਾਡੀ ਰੋਜ਼ੀ ਰੋਟੀ ਦੇ ਨਾਲ ਜੁੜੀ ਵੀ ਹੈ। ਭਾਵੇਂ ਤਬੀਅਤ ਠੀਕ ਹੋਵੇ ਨਾ ਹੋਵੇ, ਆਪਾਂ ਬਹਿੰਦੇ ਆ ਕਿ ਨਹੀਂ ਬਹਿੰਦੇ, ਆਪਾਂ ਨਿਭਾਉਂਦੇ ਆ ਕਿ ਨਹੀਂ ਨਿਭਾਉਂਦੇ। ਉਸੇ ਤਰ੍ਹਾਂ ਬੇਟਾ ਉਹਨਾਂ ਚੀਜ਼ਾਂ ਤੋਂ ਕਿਤੇ ਜ਼ਰੂਰੀ ਇਹਨੂੰ ਨਿਭਾਉਣਾ ਹੈ। ਬੈਠੇ ਰਹੋ, ਇਹ ਕੁਛ ਨਹੀਂ ਹੋਣ ਲੱਗਾ ਪੀੜਾਂ ਦੇ ਨਾਲ। ਕਦੇ ਸੁਣਿਆ ਕਿ ਕੋਈ ਭਜਨ ਸਿਮਰਨ ਕਰਦਾ ਕਰਦਾ ਕਿਸੇ ਦੀ ਮੌਤ ਹੋ ਗਈ? ਇਸ ਚੰਗੀ ਮੌਤ ਹੋ ਨਹੀਂ ਸਕਦੀ, ਮਗਰ ਹੁੰਦਾ ਨਹੀਂ। ਇਹ ਸਿਰਫ ਡਰਾਵੇ ਆ ਮਨ ਦੇ, ਹੋਰ ਕੁਛ ਨਹੀਂ ਗੇ। ਇੱਕ ਬਾਬਾ ਜੀ ਤੁਸੀਂ ਜਦੋਂ ਸੇਵਾ ਦਾ ਮੌਕਾ ਬਖਸ਼ਦੇ ਆ, ਸੇਵਾ ਕਰਦੇ ਆ, ਅਸੀਂ ਬਾਬਾ ਜੀ ਸੇਵਾ ਕਰਦੇ ਆ ਤਾਂ ਸਾਡੇ ਕੋਲ ਕਈ ਜੀਵ ਜੰਤੂਆਂ ਦੀਆਂ ਹੱਤਿਆ ਹੋ ਜਾਂਦੀਆਂ ਆ, ਉਹ ਕਰਮ ਬਣਦੇ ਬਾਬਾ ਜੀ ਕਿ ਨਹੀਂ? ਬੇਟਾ ਕਰਮ ਤਾਂ ਹਰੇਕ ਚੀਜ਼ ਦੇ ਬਣਦੇ ਆ, ਮੈਂ ਇਹ ਤਾਂ ਕਦੇ ਵੀ ਨਹੀਂ ਕਹੂੰਗਾ ਕਿ ਨਹੀਂ ਕਰਮ ਬਣਦੇ, ਮਗਰ ਆਪਾਂ ਇਹ ਦੇਖਣਾ ਹੈ ਕਿ ਇਹਦਾ ਮਕਸਦ ਕੀ ਹੈ। ਹੁਣ ਚੰਗੇ ਮਕਸਦ ਵਾਸਤੇ ਜੇ ਥੋੜਾ ਜਿਹਾ ਆਪਣੇ ਤੋਂ ਇਹੋ ਜਿਹਾ ਕੰਮ ਹੋ ਜੇ, ਮਗਰ ਮਕਸਦ ਤਾਂ ਚੰਗਾ ਸੀਗਾ ਨਾ। ਮਗਰ ਜੇ ਬਗੈਰ ਮਕਸਦ ਦੇ ਆਪਾਂ ਐਵੇਂ ਕਰੀ ਜਾਵਾਂਗੇ, ਫਿਰ ਉਹਦਾ ਬੋਝ ਜ਼ਿਆਦਾ। ਬਾਬਾ ਜੀ ਤੁਹਾਡੇ ਤੋਂ ਮੰਗਣ ਨੂੰ ਕੁਝ ਨਹੀਂ ਚਾਹੀਦਾ, ਸਿਰਫ ਭਜਨ ਸਿਮਰਨ ਕਰਾ ਲਿਓ ਬਾਬਾ ਜੀ। ਦਿੱਤਾ ਤੁਸੀਂ ਬਹੁਤ ਕੁਝ ਆ ਬਾਬਾ ਜੀ, ਮੇਰੀ ਔਕਾਤ ਤੋਂ ਜ਼ਿਆਦਾ ਦਿੱਤਾ ਬਾਬਾ ਜੀ। ਬਸ ਸਿਰਫ ਇਹ ਆ ਬਾਬਾ ਜੀ, ਭਜਨ ਸਿਮਰਨ ਕਰਨ ਦੀ ਹਿੰਮਤ ਬਖਸ਼ਿਓ। ਰਾਸੋਮੀ ਬਾਬਾ ਜੀ, ਸ਼ੁਕਰੀਆ ਇਹ ਮੌਕਾ ਦੇਣ ਲਈ। ਸੋਚਿਆ ਨਹੀਂ ਸੀਗਾ। ਕੀ ਸੋਚ ਕੇ ਆਈ ਸੀ ਇੱਥੇ? ਮੈਂ ਸੋਚਦੀ ਸੀਗੀ ਬਾਬਾ ਜੀ ਨੂੰ ਦੂਰੋਂ ਹੀ ਦੇਖ ਲਵਾਂ, ਬਸ ਬਹੁਤ ਆ। ਅੱਛਾ। ਤੇ ਇਹਨੇ ਨੇੜੇ ਖੜੇ ਕਰ ਲਿਆ। ਇਹ ਤਾਂ ਬੋਨਸ ਹੋ ਗਿਆ ਫਿਰ। ਸੱਚੀ ਏਦਾਂ ਹੀ ਹੋ ਗਿਆ। ਇਹਦਾ ਮਤਲਬ ਅੱਜ ਜਾ ਕੇ ਫਿਰ ਜ਼ਿਆਦਾ ਭਜਨ ਸਿਮਰਨ ਕਰੇਂਗੀ? ਉਹ ਤੁਸੀਂ ਆਪੇ ਹੀ ਕਰਾ ਲੈਣਾ ਜਿੰਨਾ ਕਰਾਉਣਾ। ਮੈਂ ਕਿਉਂ ਕਰਾਉਂਗਾ, ਤੂੰ ਕਿਉਂ ਨਹੀਂ ਕਰੇਂਗੀ? ਹਾਂ ਬਾਬਾ ਜੀ, ਸਾਰਾ ਕੁਝ ਬਾਬੇ ਦੇ ਉੱਤੇ ਕਿਉਂ ਪਾ ਦਿੰਦੇ ਹੋ? ਪਰ ਪਤਾ ਨਹੀਂ ਬਾਬਾ ਜੀ, ਮੇਰੇ ਨਾਲ ਤਾਂ ਸਾਰਾ ਕੁਝ ਜੋ ਵੀ ਵਧੀਆ ਹੁੰਦਾ ਤੁਸੀਂ ਕਰਦੇ ਆ। ਹਰ ਵੇਲੇ ਮੇਰੇ ਨਾਲ ਆ, ਮੈਨੂੰ ਬਚਾਉਂਦੇ ਹਰ ਜਗ੍ਹਾ ਤੋਂ। ਜਿੰਨਾ ਵੀ ਸ਼ੁਕਰ ਕਰਾਂ ਉਨਾ ਹੀ ਘੱਟ ਆ। ਬੇਟਾ ਸ਼ੁਕਰ ਲਫ਼ਜ਼ਾਂ ਦੇ ਨਾਲ ਨਹੀਂ, ਸ਼ੁਕਰ ਕਰਨੀ ਦੇ ਨਾਲ ਬੇਟਾ। ਠੀਕ ਹੈ ਬਾਬਾ ਜੀ। ਆਪਣੀ ਹਰੇਕ ਜ਼ਿੰਦਗੀ ਦਾ ਜਿਹੜਾ ਵਾਕਿਆ ਹੈ, ਹਰੇਕ ਜ਼ਿੰਦਗੀ ਦਾ ਕਦਮ ਹੈ, ਉਹ ਮਾਲਕ ਦੇ ਅੱਗੇ ਇੱਕ ਅਰਦਾਸ ਹੋਣੀ ਚਾਹੀਦੀ ਹੈ ਸ਼ੁਕਰ ਦੀ। ਠੀਕ ਹੈ ਬਾਬਾ ਜੀ। ਆਪਾਂ ਲਫ਼ਜ਼ਾਂ ਦੇ ਦਾਇਰੇ ਵਿੱਚ ਪੈ ਜਾਂਦੇ ਬਾਬਾ ਜੀ। ਜਿੱਦਾਂ ਹੁਣ ਇੰਨੇ ਦੇਰ ਤੋਂ ਤੁਹਾਡੇ ਦਰਸ਼ਨ ਨਹੀਂ ਕੀਤੇ, ਤੇ ਘਰ ਵਿੱਚ ਫਿਰ ਬਹੁਤ ਦਰਸ਼ਨ ਦੀ ਚਾਹਤ ਹੁੰਦੀ ਸੀਗੀ। ਤੇ ਇੱਕ ਬੁੱਕ 'ਚ ਮੈਂ ਪੜ੍ਹਿਆ, ਬਾਬਾ ਜੀ ਜੈਮਲ ਸਿੰਘ ਜੀ ਨੇ ਕਿਹਾ ਹੈ ਕਿ ਜਦੋਂ ਆਪਾਂ ਨੂੰ ਦਰਸ਼ਨ ਦੀ ਹੁੰਦੀ ਆ ਚਾਹਤ, ਤੇ ਆਪਾਂ ਨੂੰ ਬੈਠਿਆਂ ਵੀ ਉਹ ਫਲ ਮਿਲਦਾ ਆ ਘਰੇ। ਕਿ ਇਹ ਸੱਚੀ ਸਾਰਿਆਂ ਨਾਲ ਹੁੰਦਾ ਆ? ਨਹੀਂ, ਜੇ ਸੱਚੀ ਚਾਹਤ ਹੈ ਤਾਂ ਤੁਹਾਨੂੰ ਉਸ ਵਕਤ ਭਜਨ ਸਿਮਰਨ ਕਰਨਾ ਚਾਹੀਦਾ ਸੀ। ਅੱਛਾ ਜੀ। ਬਾਬਾ ਜੀ ਓਦਾਂ ਨਾ ਹਫ਼ਤੇ ਤੋਂ ਬਹੁਤ ਹੋ ਰਿਹਾ ਸੀ ਕਿ ਬਸ ਕਿਸੇ ਤਰ੍ਹਾਂ ਬਾਬਾ ਜੀ ਦੇ ਦਰਸ਼ਨ ਹੋ ਜਾਣ, ਪਰ ਲੱਗਦਾ ਸੀ ਤੁਸੀਂ ਉਹ ਸੁਣੀ ਜਾ ਰਹੇ ਸੀਗੇ ਤੇ ਮੈਨੂੰ ਡਾਇਰੈਕਟ ਇੱਥੇ ਲਿਆ ਕੇ ਖੜੀ ਕਰ ਦਿੱਤਾ। ਥੈਂਕ ਯੂ ਬਾਬਾ ਜੀ। ਤੇ ਬਾਬਾ ਜੀ ਸਾਰਾ ਕੁਝ ਠੀਕ ਆ, ਜੋ ਵੀ ਤੁਸੀਂ ਦਿੱਤਾ ਮੈਨੂੰ ਬਹੁਤ, ਮੈਂ ਉਹਦੇ ਵਿੱਚ ਖੁਸ਼ ਆ। ਪਰ ਸਭ ਤੋਂ ਵਧੀਆ ਚੀਜ਼ ਉਹ ਆ ਜਿਹੜੀ ਤੁਸੀਂ ਮੈਨੂੰ ਇੰਨੀ ਪਿਆਰੀ ਸੰਗਤ ਦਿੱਤੀ, ਔਰ ਜਿੱਥੇ ਬੈਠ ਕੇ ਮੈਂ ਨਾ ਤੁਹਾਡੀ ਗੱਲ ਸੁਣਦੀ ਆ, ਗੁਰੂ ਦੀ ਗੱਲ, ਆਪਣੇ ਸਤਿਗੁਰ ਦਾ ਮਹਿਮਾ, ਮੈਨੂੰ ਬਹੁਤ ਪਿਆਰੀ ਲੱਗਦੀ। ਮੇਰੀ ਸੰਗਤ ਦਾ ਪੂਰਾ ਪੂਰਾ ਖਿਆਲ ਰੱਖਿਓ। ਰਸੋ ਨੰਬਰ। ਥੈਂਕ ਯੂ ਬਾਬਾ ਜੀ। ਸਵਾਲ ਅਸੀਂ ਤੁਹਾਡੇ ਨਾਲ ਕੀ ਕਰਨਾ, ਰੋਜ਼ ਤਾਂ ਜਵਾਬ ਮਿਲੀ ਜਾਂਦੇ ਨੇ। ਜੋ ਮੰਗਨੇ ਆ ਆਪਣੇ ਆਪ ਹੀ ਦੇਈ ਜਾਂਦੇ ਹੋ, ਬਿਨਾਂ ਬੋਲਿਆਂ ਸਭ ਕੁਝ ਜਾਣਦਾ। ਕਿਸ ਆਗੇ ਕੀ ਜ਼ਹਿਰ ਦੱਸ, ਝੋਲੀਆਂ ਦੇ ਤੁਸੀਂ ਪਹਿਲਾਂ ਹੀ ਭਰੀਆਂ ਹੋਈਆਂ ਸਤਿਗੁਰ ਜੀ। ਇੱਕ ਫਕਰ ਬਹੁਤ ਮਹਿਸੂਸ ਕਰਦੇ ਆ ਕਿ ਬਾਪ ਮਿਲਿਆ ਇੰਨਾ ਸੋਹਣਾ, ਕੁੰਡੀਆਂ ਮੁੱਛਾਂ ਵਾਲਾ, ਕਦੀ ਪਰਨਾ ਬੰਨ ਕੇ ਆ ਜਾਂਦਾ ਤੇ ਕਦੀ ਪੇਚਾਂ ਵਾਲੀ ਪੱਗ ਬੰਨ ਕੇ ਆ ਜਾਂਦਾ। ਤੇ ਜਦੋਂ ਦੁਖੀ ਹੁੰਨੇ ਆ ਨਾ, ਨਹੀਂ ਮੈਨੂੰ ਇਹ ਦੱਸੋ, ਜੇ ਮੈਂ ਪੱਗ ਨਾ ਪਾਈ ਤਾਂ ਫਿਰ ਤੁਸੀਂ ਮੈਨੂੰ ਨਹੀਂ ਦੇਖੋਗੇ? ਨਹੀਂ, ਫਿਰ ਵੀ ਵੇਖਾਂਗੇ। ਹਾਂ ਤਾਂ ਫਿਰ ਬਹੁਤ ਜ਼ਿਆਦਾ ਵੇਖਾਂਗੇ ਬਾਬਾ ਜੀ, ਬਹੁਤ ਇੱਕ ਚੀਜ਼ ਦੇ ਉੱਤੇ ਕਿਉਂ ਧਿਆਨ ਰੱਖਦੇ ਹੋ ਤੁਸੀਂ? ਬਾਬਾ ਜੀ ਤੋਂ ਮੁਕੜਾ ਵੇਖ ਨਾ, ਧਿਆਨ ਕੱਪੜਿਆਂ ਵਿੱਚ ਹੈ ਮੇਰੇ ਕਿ ਧਿਆਨ ਬਾਬੇ ਵਿੱਚ ਹੈ? ਧਿਆਨ ਬਾਪ ਵਾਲਾ ਜਿਹੜਾ ਇੰਨਾ ਸੋਹਣਾ ਮਿਲਿਆ। ਹਾਂ ਤਾਂ ਫਿਰ ਬਾਪ ਨੇ ਭਾਵੇਂ ਪਗੜੀ ਪਾਈ ਹੋਵੇ ਨਾ ਪਾਈ ਹੋਵੇ, ਨਹੀਂ ਬਾਬਾ ਜੀ, ਜਦੋਂ ਬਾਪ ਫੱਬ ਕੇ ਸਾਹਮਣੇ ਆਉਂਦਾ ਤੇ ਬੱਚਿਆਂ ਦਾ ਫਕਰ, ਬੜਾ ਦੁੱਖ ਦੂਰ ਹੋ ਜਾਂਦੇ ਨੇ ਬਾਬਾ ਜੀ। ਜਦੋਂ ਦੁੱਖ ਹੁੰਦੇ ਨੇ ਨਾ ਤੇ ਰੱਜ ਕੇ ਵੇਖੀਏ। ਉਹ ਬੀਬਾ ਬਾਪ ਹੁੰਦਾ ਹੈ, ਭਾਵੇਂ ਜਿਹੋ ਜਿਹਾ ਮਰਜ਼ੀ ਹੋਵੇ। ਹਾਂਜੀ ਹਾਂਜੀ। ਹਾਂ, ਪਰ ਸਾਡੇ ਵਰਗਾ ਬਾਪ ਬਾਬਾ ਜੀ
ਸਾਰਿਆਂ ਨੂੰ ਆਪਣਾ ਬਾਪ ਚੰਗਾ ਲੱਗਦਾ ਹੈ। ਪਰ ਸਾਨੂੰ ਵੀ ਕਿਸੇ ਨੂੰ ਵੀ ਪੁੱਛੋ, ਹਰੇਕ ਨੂੰ ਆਪਣਾ ਬਾਪ ਚੰਗਾ ਲੱਗਦਾ ਭਾਈ। ਇਹ ਨਾ ਕਹੋ ਕਿ ਸਾਡਾ ਬਾਪ ਚੰਗਾ ਤਾਂ ਦੂਜਿਆਂ ਦਾ ਮਾੜਾ, ਸਾਰਿਆਂ ਦਾ ਬਾਪ ਹੀ ਚੰਗਾ। ਬਾਕੀ ਭਜਨ ਸਿਮਰਨ ਦੀ ਗੱਲ ਆ ਬਾਬਾ ਜੀ, ਉਹ ਤੇ ਜੋ ਸਾਰਿਆਂ ਦੀ ਸ਼ਿਕਾਇਤ ਆ ਉਹੀ ਸਾਡੀ ਸ਼ਿਕਾਇਤ ਆ ਬਾਬਾ ਜੀ। ਯਾਨੀ ਕਿ ਮੈਂ ਨਾ ਪਿੱਛੇ ਰਹਿ ਜਾ। ਜੇ ਉਹਨੇ ਇੱਕ ਕੀਤੀ ਹੈ ਤਾਂ ਮੈਂ ਦੋ ਕਰੂੰ। ਤਾਂ ਹੀ ਤੇ ਬਾਬਾ ਜੀ ਕਿਹਾ ਨਹੀਂ ਹੈਗਾ, ਇਹੋ ਕਿਹਾ ਕਿ ਸਾਰਿਆਂ ਦੀ ਸ਼ਿਕਾਇਤ ਵਿੱਚ ਅਸੀਂ ਵੀ ਸ਼ਾਮਲ ਆ। ਤੁਸੀਂ ਇਹ ਕਹਿਣਾ ਚਾਹੀਦਾ ਸੀ ਕਿ ਸਾਰਿਆਂ ਦੀ ਸ਼ਿਕਾਇਤ 'ਚ ਮੈਂ ਨਹੀਂ ਸ਼ਾਮਲ। ਆਪਨੇ ਹੀ ਕਰਵਾਣਾ ਸੱਚੇ ਬਾਦਸ਼ਾਹ, ਕੋਸ਼ਿਸ਼ ਜ਼ਰੂਰ ਆ। ਆਪ ਕਰਵਾਣਾ, ਮੈਂ ਕਾਹਨੂੰ ਕਰਵਾਣਾ? ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਕਰਾਂਗੇ? ਬਾਬਾ ਜੀ ਇਹ ਗੱਲ ਨਹੀਂ ਤੁਹਾਨੂੰ ਕਰਨਾ ਪਊਗਾ। ਹਾਂਜੀ ਔਰ ਕਰੋਗੇ। ਹਾਂਜੀ ਹਾਂ, ਸ਼ੁਕਰ ਹੈ ਬਾਬਾ ਜੀ, ਤੁਸੀਂ ਕਹਿਤਾ ਤੇ ਜ਼ਰੂਰ ਕਰਾਂਗੇ। ਜੇ ਸਾਨੂੰ ਇੰਨੇ ਲਿਬੜੇ ਤਿਬੜਿਆਂ ਨੂੰ ਬੁੱਕਲ ਚ ਲਿਆ, ਜੇ ਕੁਝ ਸੋਚ ਸਮਝ ਕੇ ਲਿਆ। ਗੁਰੂ ਦਾ ਮਕਸਦ ਕੀ ਹੈ? ਗੁਰੂ ਦਾ ਮਕਸਦ ਇਹ ਨਹੀਂਗਾ ਕਿ ਇੱਕ ਭਰਮ ਚੋਂ ਕੱਢ ਕੇ ਤੁਹਾਨੂੰ ਦੂਜੇ 'ਚ ਲੈ ਜਾਏ। ਬਸ ਇਹੀ ਹੈ। ਮੇਰੇ ਵਾਸਤੇ ਬਹੁਤ ਆਸਾਨ ਹੈ ਕਿ ਤੁਹਾਨੂੰ ਕਹਿ ਦਿਓ ਫਿਕਰ ਨਾ ਕਰੋ, ਸਭ ਠੀਕ ਹੋ ਜਾਊਗਾ। ਠੀਕ ਹੈ ਨਾ? ਮਗਰ ਇਹ ਉਹਦੀ ਜ਼ਿੰਮੇਵਾਰੀ ਨਹੀਂ, ਉਹਦੀ ਜ਼ਿੰਮੇਵਾਰੀ ਹੈ ਸਾਨੂੰ ਅਹਿਸਾਸ ਦਿਲਾਣਾ ਕਿ ਸੱਚ ਕੀ ਹੈ ਔਰ ਕਿਹਨੇ ਕਰਨਾ ਹੈ। ਸੋ ਇਸ ਕਰਕੇ ਕਹਿੰਦੇ ਗਲਤਫਹਿਮੀ 'ਚ ਨਾ ਰਹੋ ਕਿ ਬਾਬਾ ਸਾਡੇ ਵਾਸਤੇ ਕਰੂਗਾ। ਕਰਨਾ ਤੁਹਾਨੂੰ ਪਊਗਾ। ਤੁਹਾਨੂੰ ਆਪਣੀ ਕਰਨੀ ਦੀ ਮਿਲੂਗੀ, ਬਾਬੇ ਨੂੰ ਆਪਣੀ ਕਰਨੀ ਦੀ ਮਿਲੂਗੀ। ਠੀਕ ਹੈ ਬਾਬਾ ਜੀ, ਭਜਨ ਸਿਮਰਨ ਅਸੀਂ ਕਰਨਾ ਹੈ, ਬਾਕੀ ਹੌਸਲੇ ਤੁਸੀਂ ਦੇਣੇ ਆ। ਮੈਨੂੰ ਇਹ ਦੱਸੋ, ਮੇਰੇ ਲੱਡੂ ਖਾਣ ਦੇ ਨਾਲ ਮਿਠਾਸ ਆਊਗੀ? ਨਹੀਂ ਬਾਬਾ ਜੀ, ਅਸੀਂ ਕਰਨਾ ਬਾਬਾ ਜੀ, ਅਸੀਂ ਕਰਨਾ ਭਜਨ ਸਿਮਰਨ। ਕਹਿ ਕੇ ਲੱਡੂ ਮੈਂ ਖਾਣੇ ਆ? ਹਾਂਜੀ ਨਹੀਂ ਬਾਬਾ ਜੀ, ਭਜਨ ਸਿਮਰਨ ਵੀ ਮੈਂ ਹੀ ਕਰਨਾ। ਨਹੀਂ ਬਾਬਾ ਜੀ, ਭਜਨ ਸਿਮਰਨ ਵੀ ਅਸੀਂ ਕਰਨਾ ਆ। ਆਪਨੇ ਆਪਣੀ ਦਇਆ ਕਿਰਪਾ ਬਣਾ ਕੇ ਰੱਖੇ ਸੱਚੇ ਪਾਤਸ਼ਾਹ, ਸਾਰੀ ਸੰਗਤ ਦਾ ਰਾਧਾ ਸਮਝ। Baba ji, with your due grace, I am preparing for civil services, but the competition is too high, so I sometimes feel scared. I am giving my 100%, but still I am nothing without you. So what can I do? बेटा घबराना नहीं गा, पीछे मुड़ के मत देखेगा, अपनी तरफ से आप करें। मालिक चाहेगा जरूर बनाएगा, मालिक चाहेगा कि नहीं और मेहनत करने की जरूरत है, और मेहनत करवाएगा। तो अपनी तरफ से लक्ष्य को सामने रख के मेहनत करो और विश्वास के साथ करो। बाबा जी, मेरा एक छोटा भरा और ना पढ़दा नहीं हैगा, कहंदा जदों टाइम आएगा आपे बाबा जी करा लेंगे। कोई ना बेटा, ये उम्र ही ਇਹੋ ਜਿਹੀਆਂ ਹੁੰਦੀਆਂ ਹੈ, ਜਿਵੇਂ ਜਿਵੇਂ ਵੱਡਾ ਹੋਊਗਾ ਜ਼ਿੰਮੇਵਾਰੀ ਪਊਗੀ, ਆਪਣੇ ਆਪ ਠੀਕ ਹੋਊਗਾ। ਬਾਬਾ ਜੀ, ਸਪਿਰਚੁਅਲ ਮੈਚੁਰਿਟੀ ਕੀ ਹੁੰਦੀ ਹੈ ਤੇ ਹਾਊ ਕੈਨ ਵੀ ਅਚੀਵ ਇਟ? ਆਰਡੀਨਰੀ ਮੈਚੁਰਿਟੀ ਕੀ ਹੁੰਦੀ ਹੈ ਬੇਟਾ? ਕਿ ਜ਼ਿੰਦਗੀ ਦਾ ਅਨੁਭਵ ਹੋਵੇ, ਜ਼ਿੰਦਗੀ ਦਾ ਐਕਸਪੀਰੀਅੰਸ ਹੋਵੇ। ਜਿਹਨੂੰ ਐਕਸਪੀਰੀਅੰਸ ਹੁੰਦਾ ਉਹਨੂੰ ਹੀ ਮੈਚੁਰ ਕਹਿੰਦੇ ਆ। ਉਸੇ ਤਰ੍ਹਾਂ ਜਦੋਂ ਪਰਮਾਰਥ ਵਿੱਚ ਆਪਾਂ ਕਦਮ ਰੱਖਾਂਗੇ, ਪਰਮਾਰਥੀ ਰਸਤੇ ਤੇ ਚੱਲਾਂਗੇ, ਆਪਾਂ ਨੂੰ ਸਪਿਰਚੁਅਲ ਮੈਚੁਰਿਟੀ ਮਿਲੂਗੀ ਬੇਟਾ। ਬਾਬਾ ਜੀ, ਤੁਸੀਂ ਸਭ ਕੁਝ ਦਿੱਤਾ, ਇੰਨੇ ਚੰਗੇ ਪੇਰੈਂਟਸ ਦਿੱਤੇ, ਤੁਹਾਡਾ ਲੱਖ ਲੱਖ ਸ਼ੁਕਰ ਹੈ। ਆਪਣੀ ਦਇਆ ਮਿਹਰ ਬਣਾਈ ਰੱਖਣਾ ਤਾਂ ਕਿ ਇੱਕ ਦਿਨ ਤੁਹਾਡਾ ਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਸਕਾਂ। ਰਸਾਂ ਹੀ ਬਾਬਾ ਜੀ, ਬਾਬਾ ਜੀ ਆਪ ਦਾ ਸਾਥ ਮਿਲਿਆ, ਸਾਡਾ ਜੀਵਨ ਸਫਲ ਹੋ ਗਿਆ। ਸਾਨੂੰ ਕਰਮਾਂ ਦੇ ਵਿੱਚ ਗੁਜ਼ਰਦੇ ਹੋਇਆਂ ਨੂੰ ਬਿਲਕੁਲ ਤਕਲੀਫ ਨਹੀਂ ਹੁੰਦੀ ਹੈਗੀ ਬਾਬਾ ਜੀ। ਇਸੇ ਤਰ੍ਹਾਂ ਬਾਬਾ ਜੀ ਆਪ ਦਾ ਸਾਥ ਚਾਹੀਦਾ। ਬੇਟਾ, ਮਾਲਿਕ ਨਹੀਂ ਕਦੇ ਵੀ ਸਾਥ ਛੱਡਦਾ। ਮੈਂ ਹਰ ਵਕਤ ਬੇਨਤੀ ਇਹੀ ਕਰਦਾ, ਮਾਂ-ਬਾਪ ਨਹੀਂ ਸਾਥ ਛੱਡਦੇ। ਬੱਚਿਆਂ ਦਾ ਧਿਆਨ ਦੂਜੇ ਪਾਸੇ ਹੋ ਜਾਂਦਾ ਹੈ। ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਆ ਨਾ, ਉਹਨਾਂ ਦਾ ਧਿਆਨ ਫੈਲਣਾ ਸ਼ੁਰੂ ਹੋ ਜਾਂਦਾ ਹੈਗਾ। ਮਾਂ-ਬਾਪ ਨਹੀਂ ਸਾਥ ਛੱਡਦੇ। ਇਸ ਕਰਕੇ ਜੇ ਆਪਾਂ ਹੱਥ ਫੜ ਕੇ ਰੱਖਾਂਗੇ ਨਾ, ਉਹ ਨਹੀਂ ਛੱਡਦੇ ਕਦੇ ਵੀ। ਬਾਬਾ ਜੀ, ਕਈ ਵਾਰ ਅਸੀਂ ਕੰਮ ਜਿੱਥੇ ਜੌਬ ਕਰਦੇ ਹੈਗਾ ਨਾ, ਆਪ ਦੀ ਜਦੋਂ ਯਾਦ ਆਉਂਦੀ ਆ ਬਾਬਾ ਜੀ, ਬੜੀ ਬਿਰਹ ਉੱਠਦੀ ਆ, ਆਪਣੇ ਆਪ ਨੂੰ ਲੁਕਾਉਂਦੇ ਆ, ਰੋਣ ਲੱਗੇ। ਇਸ ਤਰ੍ਹਾਂ ਸਾਨੂੰ ਕੀ ਕਰਨਾ ਚਾਹੀਦਾ ਉਸ ਸਮੇਂ ਬਾਬਾ ਜੀ? ਕੋਈ ਨਾ, ਬਿਰਹ ਤਾਂ ਚੰਗੀ ਗੱਲ ਹੈ ਬੇਟਾ, ਕੋਈ ਮਾੜੀ ਗੱਲ ਤਾਂ ਨਹੀਂ ਗੀ। ਇਹ ਵੀ ਮਾਲਕ ਦੀ ਦਾਤ ਹੈ। ਬੜਾ ਸੋਹਣਾ ਲੱਗਦਾ ਬਾਬਾ ਜੀ, ਤੁਹਾਡਾ ਬਾਹਰੋਂ ਵੀ ਸਰੂਪ ਬੜਾ ਸੋਹਣਾ ਲੱਗਦਾ ਤੇ ਅੰਦਰੋਂ ਵੀ ਦਰਸ਼ਨ ਦੀਦਾਰ ਦਾ ਮੌਕਾ ਮਿਲਿਆ, ਬਹੁਤ ਸੋਹਣੇ ਲੱਗੇ ਬਾਬਾ ਜੀ। ਬਸ ਕਰੀ ਚੱਲੋ ਬੇਟਾ, ਹਜ਼ਮ ਕਰੋ ਔਰ ਕਰੀ ਚੱਲੋ। ਤੇ ਬਾਬਾ ਜੀ, ਮੈਂ 2 ਵਾਰ ਮਿਠਿਆਸ ਮਿਲੀ ਅੰਦਰੋਂ, ਬੜੀ ਵਧੀਆ, ਬਹੁਤ ਜ਼ਿਆਦਾ ਜੀ, ਤੇ ਮੈਂ ਬਿਆਨ ਵੀ ਨਹੀਂ ਕਰ ਸਕਦਾ। ਤੇ ਆਪ ਜੀ ਦਾ ਬਹੁਤ ਹਜ਼ਮ ਕਰੋ ਬੇਟਾ, ਹਜ਼ਮ ਕਰੋ। ਬਾਬਾ ਜੀ, ਆਪਨੇ ਫੈਮਿਲੀ, ਮਾਂ ਪਿਓ ਬੜੇ ਵਧੀਆ ਦਿੱਤੇ ਨੇ। ਸਾਰੀ ਸੰਗਤ ਤੇ ਦਇਆ ਮਿਹਰ ਆਪਨੇ ਰੱਖਣਾ। ਰਾਧਾ ਸਵਾਮੀ ਜੀ, ਬਾਬਾ ਜੀ ਭਜਨ ਸਿਮਰਨ ਰੈਗੂਲਰ ਔਰ ਬਹੁਤ ਵਧੀਆ ਚੱਲਦਾ, ਤੁਹਾਡੀ ਦਇਆ ਮੇਰਾ। ਲੇਕਿਨ ਮੇਰੇ ਮਨ ਦੇ ਵਿੱਚ ਜਿਗਿਆਸਾ ਵੀ ਭਜਨ ਸਿਮਰਨ ਕਰਨਾ, ਧੁਨ ਸੁਣਨਾ, ਸ਼ਬਦ ਤੇ ਬੈਠਣਾ, ਇਹ ਪਰਮਾਤਮਾ ਦੀ ਭਗਤੀ ਕਿਵੇਂ ਹੈ? ਬੇਟਾ, ਜਿਹੜਾ ਸ਼ਬਦ ਹੈ ਨਾ, ਉਹੀ ਕਰਤਾ ਹੈ। ਆਪਾਂ ਜੇ ਕੋਈ ਵੀ ਗ੍ਰੰਥ ਪੋਥੀ ਖੋਲ ਕੇ ਦੇਖੀਏ ਨਾ, ਨਾਮੋ ਉਪਜੇ ਨਾਮੋ ਬਿਨਸੇ,
ਈਸਾਈ ਧਰਮ ਵਿੱਚ ਦੇਖੀਏ, ਉੱਥੇ ਸ਼ੁਰੂ ਵਿੱਚ ਹੀ ਨਿਊ ਟੈਸਟਮੈਂਟ ਵਿੱਚ ਆਪਨੇ ਕਿਹਾ ਇਨ ਦ ਬਿਗਨਿੰਗ ਵਾਸ ਦ ਵਰਡ ਐਂਡ ਦ ਵਰਡ ਵਾਸ ਵਿਦ ਗੋਡ ਐਂਡ ਦ ਵਰਡ ਵਾਸ ਗੋਡ। ਗੁਰੂ ਸੱਚਾ ਗੁਰੂ ਸ਼ਬਦ ਹੈ, ਠੀਕ ਹੈ ਨਾ। ਉਹ ਹੈ ਕਿੱਥੇ ਸ਼ਬਦ? ਉਹ ਸਾਡੇ ਅੰਦਰ ਹੈਗਾ। ਹੁਣ ਜਿੰਨੀ ਵੀ ਆਪਾਂ ਨੂੰ ਇਸ ਵਕਤ ਆਪਾਂ ਨੂੰ ਤਾਕਤ ਹੈ, ਜੇ ਉਹ ਤਾਕਤ ਦੁੱਗਣੀ ਹੋ ਜੇ, ਤਿਗਣੀ ਹੋ ਜੇ, ਚੌਗਣੀ ਹੋ ਜੇ, ਜ਼ਿੰਦਗੀ ਗੁਜ਼ਾਰਨੀ ਆਸਾਨ ਹੋ ਜੂਗੀ ਕਿ ਨਹੀਂ ਹੋ ਜੂਗੀ? ਸਿਮਰਨ ਦਾ ਮਕਸਦ ਹੈ ਇਕਾਗਰਤਾ ਲਿਆਉਣ ਵਾਸਤੇ। ਆਮ ਤੌਰ ਤੇ ਦੁਨੀਆ ਵਿੱਚ ਆਪਾਂ, ਤੁਸੀਂ ਕਿਸੇ ਦਾ ਨਾਂ ਲੈ ਲਓ, ਆਪਣੇ ਮਾਂ ਦਾ, ਪਿਓ ਦਾ, ਬਾਰ-ਬਾਰ ਉਸ ਲਫ਼ਜ਼ ਨੂੰ ਦੁਹਰਾਈ ਜਾਓਗੇ, ਕੀ ਹੋਊਗਾ? ਖਿਆਲ ਜਿਹੜਾ ਫੈਲਿਆ ਹੋਇਆ ਹੈ ਉਹ ਇਕੱਠਾ ਹੋਣਾ ਸ਼ੁਰੂ ਹੋ ਜਾਊਗਾ। ਹੁਣ ਉਹਦਾ ਤਾਲੁਕ ਕਿਸੇ ਦੇ ਨਾਲ ਹੈ, ਤੁਹਾਡੇ ਬਾਪ ਜੀ ਦੇ ਨਾਲ ਹੈ, ਉਹਨਾਂ ਦੀ ਸ਼ਕਲ ਆ ਜਾਊਗੀ। ਸ਼ਕਲ ਆ ਜਾਊਗੀ ਤਾਂ ਮਨ ਨੂੰ ਟਿਕਾਓ ਮਿਲ ਜਾਊਗਾ। ਫਿਰ ਅੱਗੇ ਰੂਹਾਨੀ ਸਫ਼ਰ ਸ਼ੁਰੂ ਹੁੰਦਾ ਹੈ, ਜਿੱਥੇ ਆਪਾਂ ਪ੍ਰਕਾਸ਼ ਦੇ ਜ਼ਰੀਏ ਔਰ ਸ਼ਬਦ ਦੇ ਜ਼ਰੀਏ ਬੈਠਾ। ਹੁਣ ਸ਼ਬਦ ਕਰਮ ਕੀ ਰੇਖ ਕਟਾਏ, ਸ਼ਬਦ ਸ਼ਬਦ ਸੇ ਜਾਈ ਮਿਲਾਏ। ਕਰਮਾਂ ਦਾ ਹਿਸਾਬ ਕਿਤਾਬ ਖਤਮ ਕਰਨ ਦੀ ਜਿਹੜੀ ਤਾਕਤ ਹੈ ਸਿਰਫ ਸ਼ਬਦ ਵਿੱਚ ਹੈ, ਸਾਡੇ ਵਿੱਚ ਨਹੀਂ ਗੀ ਕਿ ਆਪਾਂ ਜ਼ਿੰਮੇਵਾਰੀਆਂ ਨਿਭਾ ਲਈਏ। ਆਪਾਂ ਕਈ ਜਨਮ ਆ ਕੇ ਜਨਮ ਲੈ ਲਈਏ, ਫਿਰ ਵੀ ਜ਼ਿੰਮੇਵਾਰੀਆਂ ਨਹੀਂ ਪੂਰੀਆਂ ਹੋਣੀਆਂ, ਫਿਰ ਵੀ ਕਰਮ ਨਹੀਂ ਖਤਮ ਹੋਣੇ। ਇਸ ਕਰਕੇ ਆਪਾਂ ਸ਼ਬਦ ਦੇ ਨਾਲ ਜੋੜਨਾ ਆਪਣੇ ਆਪ ਨੂੰ। ਸ਼ਬਦ ਹੀ, ਅੰਗਰੇਜ਼ੀ ਵਿੱਚ ਇਹਨੂੰ ਕ੍ਰੀਏਟਿਵ ਪਾਵਰ ਕਹਿੰਦੇ ਆ, ਜਿਹਨੇ ਸ੍ਰਿਸ਼ਟੀ ਨੂੰ ਬਣਾਇਆ, ਠੀਕ ਹੈ ਨਾ। ਉਹਨੂੰ ਆਪਾਂ ਇੱਕ ਲਫ਼ਜ਼ ਦੇ ਨਾਲ ਯਾਦ ਕਰਦੇ ਹਾਂ। ਆਪਾਂ ਪਰਮਾਤਮਾ ਕਹਿਤਾ, ਵਾਹਿਗੁਰੂ ਕਹਿਤਾ, ਅਕਾਲ ਪੁਰਖ ਕਹਿਤਾ, ਗੋਡ ਕਹਿਤਾ। ਹੈ ਉਹ ਕ੍ਰੀਏਟਿਵ ਪਾਵਰ, ਹੈ ਉਹ ਸ਼ਬਦ। ਬਹੁਤ ਤਸੱਲੀ ਹੋ ਗਈ ਜੀ ਇਸ ਗੱਲ ਦੀ ਵੀ। ਸ਼ੁਕਰ ਹੈ ਮਾਲਕਾ, ਸ਼ੁਕਰ ਹੈ ਤੇਰਾ, ਸ਼ੁਕਰ ਹੈ ਜਿੰਨੀ ਮੰਜ਼ਿਲ ਤੱਕ ਪਹੁੰਚਾਇਆ ਜੇ, ਸ਼ੁਕਰ ਹੈ ਤੁਹਾਡਾ ਬਾਬਾ ਜੀ। ਇੰਨਾ ਭਜਨ ਸਿਮਰਨ ਕਰਵਾਇਆ ਜੇ, ਇਸ ਤੋਂ ਅੱਗੇ ਦੱਸੋ ਮੈਂ ਕਿੱਥੇ ਜਾਵਾਂ? ਬੇਟਾ ਆਪਾਂ ਕਿੱਥੇ ਜਾਣਾ? ਆਪਾਂ ਸੋਚਦੇ ਹਾਂ ਕਿ ਮਾਲਿਕ ਕਿਤੇ ਹੋਰ ਬੈਠਾ ਹੈ, ਅਸੀਂ ਇੱਥੇ ਬੈਠੇ ਹਾਂ, ਅਸੀਂ ਉੱਥੇ ਪਹੁੰਚਣਾ ਹੈ। ਆਪਾਂ ਜਾਣਾ ਤਾਂ ਕਿਤੇ ਵੀ ਨਹੀਂ, ਜਾਣਾ ਸਿਰਫ ਅੰਦਰ ਹੈ। ਪ੍ਰਕਾਸ਼ ਤੋਂ ਅੱਗੇ ਕਿੱਥੇ ਜਾਵਾਂ ਬਾਬਾ ਜੀ, ਦੱਸੋ। ਆਪਾਂ ਨਹੀਂ ਜਾਣਾ, ਹਾਂਜੀ, ਉਹ ਲੈ ਕੇ ਜਾਊਗਾ। ਠੀਕ ਹੈ। ਹਾਂ, ਤੁਸੀਂ ਤਾਂ ਬਸ ਅੰਦਰ ਆਪਣਾ ਧਿਆਨ ਰੱਖੋ। ਹਾਂਜੀ, ਜੇ ਆਪਾਂ ਧਿਆਨ ਨੂੰ ਅੰਦਰ ਰੱਖਾਂਗੇ, ਬਾਕੀ ਉਹਦੀ ਜ਼ਿੰਮੇਵਾਰੀ ਹੈ। ਠੀਕ ਹੈ। ਹਾਂਜੀ ਸਰ, ਮੇਰੀ ਇੱਕ ਬੇਨਤੀ ਹੈ। ਮੈਂ ਅੱਜ ਤੋਂ 5 ਸਾਲ ਪਹਿਲਾਂ ਹਜੂਰ ਮਹਾਰਾਜ ਮੈਨੂੰ ਕਹਿੰਦੇ ਵੀ ਚੱਲ ਚੱਲੀਏ, ਬਈ ਉਸ ਟਾਈਮ ਦੇ ਉੱਤੇ ਮੈਂ ਨਾ ਕਰ ਬੈਠਾ। ਉਹਨਾਂ ਨੇ ਕਿਹਾ ਸੀ ਕਿ ਮੇਰੇ ਨਾਲ ਰਹੋਗੇ ਤਾਂ ਐਸ਼ ਕਰੋਗੇ। ਸੱਚੇ ਪਾਤਸ਼ਾਹ, ਮੈਂ ਦੁਖੀ ਹਾਂ, ਮੇਰਾ ਇਲਾਜ ਕਰੋ। ਕੋਈ ਬੇਟਾ ਐ ਨਹੀਂ ਸੋਚੀਦਾ ਹੁੰਦਾ। ਕੋਈ ਵੀ ਬਾਪ ਬੱਚਿਆਂ ਦਾ ਦੁੱਖ ਨਹੀਂ ਦੇਖ ਸਕਦਾ, ਔਰ ਨਾ ਹੀ ਕਿਸੇ ਨੂੰ ਦੁੱਖ ਦਿੰਦਾ ਹੈਗਾ, ਠੀਕ ਹੈ ਨਾ। ਇਸ ਕਰਕੇ ਐ ਨਾ ਘਬਰਾਓ। ਆਪਾਂ ਨਹੀਂ ਮਾਲਕ ਦਾ ਸਾਥ ਛੱਡਣਾ, ਉਹਦੇ ਭਾਣੇ 'ਚ ਰਹਿਣਾ ਹੈਗਾ। ਜੇ ਆਪਾਂ ਭਾਣੇ 'ਚ ਰਵਾਂਗੇ, ਹਰੇਕ ਦੁੱਖ ਤਕਲੀਫ 'ਚੋਂ ਕੱਢ ਕੇ ਲੈ ਕੇ ਜਾਣਗੇ ਸਾਨੂੰ। ਸਰ, ਭਜਨ ਸਿੰਘ ਨੂੰ ਬਹੁਤ ਕਰਨਾ ਹੈ, ਪਰ ਮੇਰੇ ਨਾਲ ਬਹੁਤ ਬੁਰੀ ਹੋ ਰਹੀ ਹੈ। ਬੇਟਾ ਬੁਰੀ ਨਹੀਂ ਹੁੰਦੀ, ਇਹ ਕਰਮਾਂ ਦਾ ਆਪਾਂ ਜਿਹੜਾ ਹਿਸਾਬ ਕਿਤਾਬ ਹੈ ਨਾ, ਉਹਨੂੰ ਖਤਮ ਕਰ ਰਹੇ। ਭਜਨ ਸਿਮਰਨ ਦਾ ਆਪਣਾ ਕੀ ਮਤਲਬ ਹੈ? ਆਪਣਾ ਮਤਲਬ ਹੈ ਕਿ ਕਰਮ ਖਤਮ ਹੋ ਜਾਣ, ਕਿ ਵਾਪਸ ਨਾ ਆਉਣਾ ਪਵੇ, ਠੀਕ ਹੈ ਨਾ। ਤਾਂ ਜੇ ਆਪਾਂ ਕਰਮ ਖਤਮ ਕਰਨੇ, ਹਿਸਾਬ ਕਿਤਾਬ ਤਾਂ ਖਤਮ ਕਰਨਾ ਪਊਗਾ। ਸੋ ਹਿੰਮਤ ਨਾ ਛੱਡੋ ਤੁਸੀਂ, ਮਾਲਕ ਨਹੀਂ ਬਾਂਹ ਛੱਡਦਾ। ਤੁਸੀਂ ਇਹ ਸੋਚੋ ਕਿ ਮਾਲਕ ਮੇਰੇ ਕਰਮ ਖਤਮ ਕਰ ਰਿਹਾ, ਮੈਂ ਨਹੀਂ ਹਿੰਮਤ ਛੱਡਣੀ। ਠੀਕ ਹੈ, ਮੇਰੇ ਤੇ ਦਇਆ ਕਰੋ, ਕੋਈ ਮੈਨੂੰ ਸ਼ਕਤੀ ਬਖਸ਼ੋ। ਹਿੰਮਤ ਨਹੀਂ ਛੱਡਣੀ ਬਸ। ਸ਼ੁਕਰ ਹੈ ਤੁਹਾਡਾ ਬਾਬਾ ਜੀ। ਬਾਬਾ ਜੀ, ਮੇਰਾ ਪਹਿਲਾ ਸਵਾਲ ਇਹ ਆ ਵੀ ਬਾਬਾ ਜੀ, ਬਚਪਨ ਵਿੱਚ ਜੇ ਕਿਸੇ ਨੇ ਮਤਲਬ ਕਿਸੇ ਜੀਵ ਨੇ ਨਾਮਦਾਨ ਕਿਤੋਂ ਹੋਰ ਲਿੱਤਾ ਹੋਵੇ, ਲੇਕਿਨ ਜਦੋਂ ਭਜਨ ਸਿਮਰਨ ਤੇ ਬਹਿੰਦਾ ਹੋਵੇ ਤੇ ਉਹਨਾਂ ਨੂੰ ਸਵਾਮੀ ਜੀ ਮਹਾਰਾਜ ਦੇ ਦਰਸ਼ਨ ਹੋਣ, ਉਸ ਤੋਂ ਬਾਅਦ ਆਫਟਰ ਮੈਰਿਜ ਬਾਬਾ ਜੀ ਉਹ ਨਾਮਦਾਨ ਵੀ ਇੱਥੋਂ ਹੀ ਲੈ ਲਵੇ। ਸੱਚੇ ਪਾਤਸ਼ਾਹ, ਕੀ ਉਹ ਉਸ ਜੀ ਦਾ ਕੋਈ ਪਿਛਲੇ ਜਨਮਾਂ ਦਾ ਹਿਸਾਬ ਹੁੰਦਾ ਹੈ, ਜਾਂ ਉਸ ਰੂਹ ਦਾ ਕੋਈ ਕੁਝ ਹੁੰਦਾ ਹੈ ਉਹਨਾਂ ਦੇ ਨਾਲ ਹਿਸਾਬ ਕਿਤਾਬ? ਬੇਟਾ, ਜੇ ਪਿਛਲੇ ਜਨਮ ਦਾ ਸਾਡਾ ਕੋਈ ਸਾਥ ਹੋਵੇ, ਉਹਦਾ ਪ੍ਰਭਾਵ ਚੰਗਾ ਹੋਵੇ, ਤਾਂ ਫਿਰ ਕਸ਼ਿਸ਼ ਤਾਂ ਰਹਿੰਦੀ ਹੈ ਨਾ। ਹਾਂਜੀ। ਸੋ ਇਸ ਕਰਕੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਰਸਤੇ ਸਾਰੇ ਹੀ ਚੰਗੇ ਹੁੰਦੇ ਆ ਬੇਟਾ, ਰਸਤਾ ਕੋਈ ਮਾੜਾ ਨਹੀਂਗਾ, ਠੀਕ ਹੈ। ਮਿਲੂਗਾ ਸਾਨੂੰ ਆਪਣੀ ਭਗਤੀ ਦਾ ਮਿਲੂਗਾ,
ਜਿਹੜੇ ਸੰਤ ਮਹਾਤਮਾ ਉਹ ਤਾਂ ਸਿਰਫ ਸਾਨੂੰ ਸਮਝਾਉਣ ਵਾਸਤੇ ਆਏ ਹੈ ਨਾ। ਹਾਂਜੀ ਜੋ ਵੀ ਸਮਝਾਉਂਦੇ ਆ, ਜਿੰਨਾ ਚਿਰ ਉਹਨੂੰ ਕਰਨੀ ਵਿੱਚ ਨਹੀਂ ਲਿਆਵਾਂਗੇ ਤਾਂ ਆਪਾਂ ਅੱਗੇ ਨਹੀਂ ਵੱਧ ਸਕਾਂਗੇ। ਔਰ ਲਕਸ਼ ਇੱਕੋ ਹੀ ਹੈ ਕਿ ਆਪਾਂ ਮਾਲਿਕ ਦੇ ਨਾਲ ਰਿਸ਼ਤਾ ਜੋੜੀਏ। ਬਾਬਾ ਜੀ ਮੇਰਾ ਤਾਂ ਆਖਰੀ ਇਹ ਹੈ ਵੀ ਪਤਾ ਨਹੀਂ ਮੈਨੂੰ ਇਸ ਤੋਂ ਬਾਅਦ ਮੌਕਾ ਮਿਲੇ ਜਾਂ ਨਾ ਮਿਲੇ। ਸੱਚੇ ਪਾਤਸ਼ਾਹ ਮੈਨੂੰ ਜਦੋਂ ਵੀ ਲੈਣ ਆਓ, ਮੈਂ ਭਜਨ ਸਿਮਰਨ ਤੇ ਬੈਠੀ ਹੋਵਾਂ। ਰਾਸਾਂ ਬਾਬਾ ਜੀ, ਰਾਸ ਬਖਸ਼ ਲੈ ਮਾਲਕ, ਬਖਸ਼ ਲੈ ਸਭ। ਬਾਬਾ ਜੀ ਮੇਰੇ ਕੋਲ ਬੜੀਆਂ ਗਲਤੀਆਂ ਹੋ ਜਾਂਦੀਆਂ ਸੱਚੇ ਪਾਤਸ਼ਾਹ, ਜਾਣ-ਬੁੱਝ ਮੈਨੂੰ ਬਖਸ਼ ਲੈ ਮੇਰੇ ਮਾਲਕ, ਬਖਸ਼ ਲੈ। ਬੇਟਾ ਦੇਖੋ, ਮੈਂ ਕੋਈ ਝੂਠੀ ਤਸੱਲੀ ਨਹੀਂ ਦੇਣੀ ਬੇਟਾ। ਮੇਰਾ ਮਕਸਦ ਇਹ ਨਹੀਂ ਕਿ ਮੈਂ ਇੱਕ ਭਰਮ ਚੋਂ ਕੱਢ ਕੇ ਦੂਜੇ ਭਰਮ ਵਿੱਚ ਲੈ ਜਾ। ਹੁਣ ਦੁਨੀਆ ਦੀ ਜਿਹੜੀ ਰੀਤ ਹੈ ਨਾ, ਜਿਹੜੀ ਦੁਨੀਆ ਦੀ ਅਸਲੀਅਤ ਹੈ ਕਿ ਸਾਨੂੰ ਆਪਣੀ ਕਰਨੀ ਦਾ ਮਿਲੂਗਾ। ਠੀਕ ਹੈ, ਹੁਣ ਜੇ ਆਪਾਂ ਗਲਤ ਕੰਮ ਕਰਾਂਗੇ ਸਾਡੇ ਕਰਮ ਚੜਨਗੇ, ਸਾਨੂੰ ਹਿਸਾਬ ਕਿਤਾਬ ਦੇਣਾ ਪਊਗਾ। ਆਪਾਂ ਭਾਵੇਂ ਜਿਸ ਮਰਜ਼ੀ ਬਾਬੇ ਕੋਲੇ ਜਾ ਕੇ ਆਸ਼ੀਰਵਾਦ ਲੈ ਲਈਏ, ਮੱਥਾ ਟੇਕ ਲਈਏ, ਮਗਰ ਉਹ ਤੁਹਾਡੇ ਕਰਮ ਨਹੀਂ ਚੁੱਕ ਸਕਦਾ। ਕਰਮਾਂ ਦਾ ਹਿਸਾਬ ਕਿਤਾਬ ਹਰੇਕ ਨੂੰ ਦੇਣਾ ਪਊਗਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਹੀ ਕਹਿੰਦੇ ਆ ਨਾ ਆਪਾਂ। ਸੋ ਬੇਟਾ ਆਪਣੇ ਆਪ ਨੂੰ ਬਚਾ ਕੇ ਰੱਖੋ। ਬਾਬਾ ਜੀ ਆਪਣਾ ਆਸ਼ੀਰਵਾਦ ਦਿਓ, ਅੱਜ ਤੋਂ ਬਾਅਦ ਕਿਸੇ ਦਾ ਦਿਲ ਨਾ ਦਿਖਾਵਾਂ ਸੱਚੇ ਪਾਤਸ਼ਾਹ, ਕਿਰਪਾ ਕਰਕੇ ਰੱਖੀ। ਆਪਾਂ ਬੇਟਾ ਇਤਿਆਦ ਵਰਤੀਏ, ਆਪਾਂ ਧਿਆਨ ਰੱਖੀਏ, ਬਾਕੀ ਜੋ ਉਹਦੀ ਮੌਜ ਹੈ। ਪਾਤਸ਼ਾਹ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਰਸਮ ਬਾਬਾ ਜੀ ਤੁਸੀਂ ਕਹਿੰਦੇ ਹੋ ਕਿ ਜ਼ਿੰਮੇਵਾਰੀ ਸਮਝ ਕੇ ਬੈਠੋ, ਮਨ ਲੱਗੇ ਨਾ ਲੱਗੇ ਬੈਠੋ। ਬਾਬਾ ਜੀ ਮੰਮਾ ਭਜਨ ਤੇ ਬੈਠਦੇ ਹੈ, ਬਟ ਉਹ ਕਹਿੰਦੇ ਮੈਨੂੰ ਨੀਂਦ ਆ ਜਾਂਦੀ ਹੈ, ਤੇ ਉਹ ਇਸ ਵਿੱਚ ਕੀ ਕਰਨ? ਬੇਟਾ ਮੈਂ ਇਹੀ ਬੇਨਤੀ ਕਰਦਾ ਕਿ ਆਪਾਂ ਨੂੰ ਤਾਂ ਪਤਾ ਹੀ ਨਹੀਂ ਕਿ ਸੁਰਤ ਚੜੀ ਹੈ ਕਿ ਨੀਂਦ ਆ ਗਈ। ਹੁਣ ਨੀਂਦ ਵੀ ਕਿਉਂ ਆਉਂਦੀ ਹੈਗੀ ਹੈ? ਕਿਉਂਕਿ ਇੰਨੀਆਂ ਜ਼ਿੰਮੇਵਾਰੀਆਂ, ਇੰਨਾ ਮਨ ਦੇ ਉੱਤੇ ਬੋਝ ਹੈ, ਮਨ ਨੂੰ ਥੋੜਾ ਜਿਹਾ ਵੀ ਆਰਾਮ ਮਹਿਸੂਸ ਹੁੰਦਾ ਹੈ ਨਾ, ਪਹਿਲਾਂ ਨੀਂਦ ਦੀ ਤਰਫ ਚਲੇ ਜਾਂਦਾ ਹੈ। ਅਸੀਂ ਸੋਚਦੇ ਹਾਂ ਕਿ ਜਿਹੜਾ ਰਾਤ ਨੂੰ ਲੇਟਦੇ ਆ ਨਾ, ਤੁਸੀਂ ਦੇਖੋਗੇ ਕਈ ਵਾਰੀ ਰਾਤ ਨੂੰ ਆਪਾਂ 10-12 ਘੰਟੇ ਵੀ ਲੇਟ ਕੇ ਉੱਠ ਕੇ ਤਾਜ਼ਗੀ ਮਹਿਸੂਸ ਨਹੀਂ ਹੁੰਦੀ, ਔਰ ਕਈ ਵਾਰੀ ਅੱਧਾ ਘੰਟਾ ਲੇਟ ਕੇ ਬੜੀ ਤਾਜ਼ਗੀ ਮਹਿਸੂਸ ਹੁੰਦੀ ਹੈ। ਜਿੰਨਾ ਚਿਰ ਮਨ ਵਿੱਚ ਉਤਾਵਲਾਪਨ ਹੈ, ਉਹ ਤਾਜ਼ਗੀ ਨਹੀਂ ਆਣੀ। ਭਜਨ ਸਿਮਰਨ ਦੇ ਨਾਲ ਆਪਾਂ ਜਦੋਂ ਮਨ ਨੂੰ ਕਾਬੂ ਕਰਦੇ ਹਾਂ, ਮਨ ਨੂੰ ਸਥਿਰ ਕਰਦੇ ਹਾਂ, ਉਹਦੇ ਨਾਲ ਖੁਸ਼ੀ ਆਉਂਦੀ ਹੈ ਔਰ ਤ੍ਰਿਪਤ ਮਿਲਦੀ ਹੈ। ਇਸ ਕਰਕੇ ਇਸ ਵਕਤ ਕਿਉਂਕਿ ਕਾਬੂ ਨਹੀਂ ਮਨ ਵਿੱਚ, ਉਹ ਉਧਰ ਫਿਸਲ ਜਾਂਦਾ ਹੈ। ਮਗਰ ਇਹ ਵੀ ਇੱਕ ਮੁਕਾਮ ਹੈ ਜਿਸ ਤੋਂ ਆਪਾਂ ਅੱਗੇ ਵਧਣਾ ਹੈ। ਜੇ ਆਪਾਂ ਕਰੀ ਚੱਲਾਂਗੇ, ਜਦੋਂ ਪਤਾ ਚੱਲਦਾ ਸ਼ੁਰੂ ਕਰ ਦਿਓ, ਜਦੋਂ ਪਤਾ ਚੱਲਦਾ ਸ਼ੁਰੂ ਕਰ ਦਿਓ, ਇਸ ਅਵਸਥਾ ਤੋਂ ਵੀ ਆਪਾਂ ਅੱਗੇ ਵੱਧ ਜਾਵਾਂਗੇ। ਬਾਬਾ ਜੀ ਜਦੋਂ ਆਪਾਂ ਫਰੈਂਡ ਸਰਕਲ ਵਿੱਚ ਬੈਠ ਕੇ ਕਿਤੇ ਰੈਸਟੋਰੈਂਟ ਵਿੱਚ ਕੁਝ ਖਾਂਦੇ ਆ ਪੀਂਦੇ ਆ, ਬਾਬਾ ਜੀ ਉੱਥੇ ਵੈਜ ਵੀ ਬਣਦਾ ਹੈ, ਨਾਨ ਵੈਜ ਵੀ ਬਣਦਾ ਹੈ, ਤੇ ਜੇ ਅਸੀਂ ਮਨਾ ਕਰੀਏ ਕਿ ਆਪਾਂ ਨਹੀਂ ਉੱਥੇ ਖਾਣਾ, ਤਾਂ ਉਹ ਕਹਿੰਦੇ ਲਾਈਕ ਡਰਾਮੇ ਹੈ, ਪਖੰਡ ਹੈ, ਤੇ ਖੁਦ ਦਾ ਵੀ ਮਨ ਨਹੀਂ ਕਰਦਾ। ਪੇਰੈਂਟਸ ਵੀ ਕਹਿੰਦੇ ਕਿ ਇਹੋ ਜਿਹੀ ਜਗ੍ਹਾ ਨਾ ਖਾਓ, ਕਿਉਂਕਿ ਪਤਾ ਨਹੀਂ ਵੈਜ ਨੂੰ ਨਾਨ ਵੈਜ ਦੇ ਵੀ ਹੱਥ ਲੱਗੇ ਹੁੰਦੇ ਆ। ਤੇ ਬਾਬਾ ਜੀ ਇਹੋ ਜਿਹੀ ਸਿਚੁਏਸ਼ਨ 'ਚ ਕੀ ਕੀਤਾ ਜਾ ਸਕਦਾ ਹੈ? ਦਹੀਂ ਔਰ ਚੌਲ। ਬਟ ਬਾਬਾ ਜੀ ਜਿਹੜੇ ਰੈਸਟੋਰੈਂਟ 'ਚ ਦਹੀਂ ਚੌਲ ਨਾ ਹੋਣ, ਜਿਹੜੇ ਰੈਸਟੋਰੈਂਟ ਵਿੱਚ ਦਹੀਂ ਚੌਲ ਨਾ ਹੋਣ, ਨਹੀਂ ਜੋ ਮਜਬੂਰੀ ਹੈ ਕਿ ਇਹੋ ਜਿਹੇ ਰੈਸਟੋਰੈਂਟ ਵਿੱਚ ਜਾਣਾ ਆਪਾਂ ਬੇਟਾ। ਬਾਬਾ ਜੀ ਮੋਸਟ ਆਫ ਦਾ ਰੈਸਟੋਰੈਂਟਸ 'ਚ ਵੈਜ ਨਾਨ ਵੈਜ ਬਣਦਾ ਹੀ ਹੈ। ਨਹੀਂ, ਅੱਜ ਕੱਲ ਤਾਂ ਵੈਜੀਟੇਰੀਅਨ ਸਾਰਾ ਮਿਲਦਾ ਬੇਟਾ। ਵੈਜੀਟੇਰੀਅਨ ਰੈਸਟੋਰੈਂਟ ਹੈਗੇ ਆ, ਉੱਥੇ ਚਲੇ ਜਾਇਆ ਕਰੋ। ਹੁਣ ਜ਼ਰੂਰੀ ਤਾਂ ਨਹੀਂ ਕਿ ਉੱਥੇ ਹੀ ਜਾਣਾ ਹੈਗਾ ਜਿੱਥੇ ਨਾਨ ਵੈਜ ਹੈ। ਮਤਲਬ ਉੱਥੇ ਨਾ ਜਾਈਏ ਜਿੱਥੇ ਨਾਨ ਵੈਜ ਵੀ ਬਣਦਾ। ਕੋਸ਼ਿਸ਼ ਕਰੋ ਬੇਟਾ। ਤੇ ਬਾਬਾ ਜੀ ਇੱਕ ਮੈਨੂੰ ਕਨਫਿਊਜ਼ਨ ਹੈ ਕਿ ਜਿਵੇਂ ਆਪਾਂ ਸੇਵਾ ਪਾਉਂਦੇ ਆ, ਕਿਉਂਕਿ ਉਹ ਵੀ ਸੰਗਤ ਲਈ ਹੀ ਜਾਣੀ ਹੈ, ਤੇ ਇੱਕ ਆਪਾਂ ਕਿਸੇ ਦੀ ਹੈਲਪ ਵੀ ਕਰ ਸਕਦੇ ਹਾਂ, ਤੇ ਬਾਬਾ ਜੀ ਆਪਾਂ ਕਿੱਧਰ ਕਰੀਏ? ਜਿੱਥੇ ਠੀਕ ਲੱਗਦਾ। ਇਹੀ ਕਨਫਿਊਜ਼ਨ ਹੈ। ਨਹੀਂ ਬੇਟਾ, ਨਿਸ਼ਕਾਮ ਹੋ ਕੇ ਜਿੱਥੇ ਗਿਣਤੀ ਆ ਗਈ ਫਿਰ ਦੋਨੋਂ ਪਾਸੇ ਨੁਕਸਾਨ ਹੋ। ਇਹਨਾਂ ਚੀਜ਼ਾਂ ਵਿੱਚ ਸਮਝ ਨਹੀਂ ਹੋਣੀ ਚਾਹੀਦੀ। ਦੇਣਾ ਹੈਗਾ ਦੇਣ ਵਾਸਤੇ, ਨਾ ਕਿ ਸੋਚ ਕੇ ਕਿ ਮੇਰਾ ਕਿਹਦੇ ਵਿੱਚ ਫਾਇਦਾ ਹੈ। ਬਾਬਾ ਜੀ ਮੇਰੇ ਨਾਲ 3 ਚਾਂਸ ਹੋ ਗਏ ਹੈ। ਤੁਸੀਂ 에ਅਰਪੋਰਟ ਗਏ ਆਏ ਗਏ, ਮੈਨੂੰ ਚੰਗੀ ਤਰ੍ਹਾਂ ਦਰਸ਼ਨ ਨਹੀਂ ਹੋਏ। ਸਾਰੇ ਮੈਨੂੰ ਬਾਅਦ ਵਿੱਚ ਆ ਕੇ ਕਹਿੰਦੇ ਸੀ ਦਰਸ਼ਨ ਬਹੁਤ ਵਧੀਆ ਹੋਏ, ਬਹੁਤ ਵਧੀਆ ਹੋਏ। ਮੇਰੇ ਨਾਲ ਕੀ ਹੋਇਆ, ਕਦੀ ਤੁਹਾਡੇ ਫੇਸ ਤੇ ਮਾਸਕ ਸੀ, ਕਦੀ ਮੈਂ ਦੂਸਰੀ ਗੱਡੀ ਵੇਖਦੀ ਰਹਿ ਗਈ, ਤੁਸੀਂ ਦੂਜੀ ਗੱਡੀ 'ਚੋਂ ਲੰਘ ਗਏ। ਮੈਂ ਬਹੁਤ ਸ਼ਿਕਾਇਤ ਸੀ, ਮੈਨੂੰ ਤੁਹਾਡੇ ਨਾਲ ਬਹੁਤ ਨਾਰਾਜ਼ਗੀ ਸੀ। ਮੈਨੂੰ ਹੈਗਾ ਸੀ ਪਤਾ ਨਹੀਂ ਕਿਉਂ ਬਾਬਾ ਜੀ ਮੈਨੂੰ ਕਿਉਂ ਨਹੀਂ ਦਰਸ਼ਨ ਦਿੰਦੇ। ਅੱਜ ਬਾਬਾ ਜੀ ਤੁਸੀਂ ਸਾਰੀ ਸ਼ਿਕਾਇਤ ਦੂਰ ਕਰ ਦਿੱਤੀ। ਇਹਦਾ ਮਤਲਬ ਹੁਣ ਹੋਰ ਭਜਨ ਸਿਮਰਨ ਕਰਾਂਗੇ? ਹਾਂਜੀ ਹੈ। ਹਾਂਜੀ ਬਾਬਾ ਜੀ ਸ਼ੁਕਰ ਹੈ ਤੁਹਾਡਾ। ਤੁਸੀਂ
ਇੰਨਾ ਕੁਝ ਦਿੱਤਾ ਹੈ ਨਾ ਜੋ ਡਿਜ਼ਰਵ ਵੀ ਨਹੀਂ ਕਰਦੇ। ਮੈਂ ਜਿੰਨਾ ਵੀ ਹੈ ਨਾ ਬਹੁਤ ਕੁਝ ਹੈ। ਹਜਮ ਕਰੋ ਬੇਟਾ, ਹਜਮ ਕਰੋ। ਮਾਲਕ ਬਹੁਤ ਦਿੰਦਾ ਹੈਗਾ, ਸਾਡਾ ਹਾਜ਼ਮਾ ਹੈ ਨਹੀਂਗਾ। ਜੇ ਸਾਨੂੰ ਪਤਾ ਚੱਲ ਜੇ ਨਾ ਜਿੰਨਾ ਉਹਦੀ ਬਖਸ਼ਿਸ਼ ਹੈਗੀ ਹੈ ਤੇ ਸਾਡਾ ਤਾਂ ਸਿਰ ਹੀ ਨਹੀਂ ਉੱਤੇ ਆਪਾਂ ਚੱਕ ਸਕਦੇ। ਦਇਆ ਮੇਰ ਕਰਿਓ ਬਾਬਾ ਜੀ।